गजब की गल की है, दरबार साहब के अटैक तो बाद रोस वजो अपन नौकरियां डक मारी, अपने भविख को खतरे में पाया, क्योंकि धर्म अंदर जिंदा सी, इसे करके धर्मी फौजी अखबारी किमें टपर पाले होंगे, किमें गुजारा किया होगा। हो सकता कई ने यह भी गल कही हो तो मत मारी सी, चुप करके नौकरियां करी जाते अच्छा रेडियो ते तुहानू खबर पता लगी भी दरबार साहब ते अटैक हो गया, अटैक हो गया, टाटे जी कर दिता जा श्री अपने दरबार साहब नूं नुकसान पहुंचाया गया, संत जैन सिंह पंटरां वाले शहीद हो गया, जन सबेक सिंह शहीद हो गया, भाई अमरीक सिंह जी इन्हां दी लाशां जिहड़ियां अकाल तख्त अगे अगे दी मिलियां। ते जदों तुहाडे कोल जानकारी आई फिर तुसीं बाकियां दे नाल भी इह जानकारी शेयर कीती? भाई बाकियां नाल फिर जदों सारे पार्टी नूं पता लग गया, सारी पार्टी में सन्नाटा जिहा छा गया कि सारी पार्टी पता लग गया बे असीं करिए तां करिए की, सारी पार्टी में रोस सीगा, गुस्सा सीगा, तो बदले की भावना भी सी बे दरबार साहिब जाके किद्दां बचाइए। हुण 6 जून नूं जदों दरबार साहिब ते अटैक की खबर कन्नी सुनी, हाँ जी उदों रात प्रशादा छकिया सी? नहीं कोई नहीं छकिया सी, किसी नूं कोई चंगा नहीं सी लगदा, पानी भी नहीं सी लंघदा साडे। फिर कौन लोग सी मैनूं पता लग्या वी जिन्हां ने उस दिन पार्टी कीती? अफसर सीगे, अफसर सीगे, उहनां पार्टी लड्डू भी वंडे, अफसर सीगे, उह शराबां भी उहनां आपस विच पीतियां, उहनां दे उहनां पार्टी अफसर आपस विच ही करके खुशी मना रहे सी, दरबार साहिब अटैक हो गया ते सानूं उह वी सानूं पता लग गया कि इह खुशी मना रहा, तां उहदे विच वी ज़्यादा सानूं होर साडे बाडी ते तेल होर पाया उहनां। सिख भी सी अमर कमेटी दे विचों भी सीगे, खुशी मना रहे सी, उत्थे मैनूं कुछ जवान भी नहीं मिले, चार पाँच मैंने जवान मिले, उन्होंने मैंने पूछा भी तुम्हारी घट गुआट का ड्यूटी है, तुम रात करोगे की? मैं क्या भी हरिमंदर साहब से अटैक हो गया, असं बिल्कुल तैयार हाँ, तुम पार्टनर आओ, अं हथियार तुम देने तैयार हाँ, हथियार देने तैयार हाँ, हाँ जी आओ, हाँ जी हाँ जी। जो पार्टन अंदर आई क्वार्टर गार्ड के अंदर तो अं शीशे को खड़े जैसे की बॉक्स लग्या सीगा, वो की बॉक्स तोड़ के सारे मैं हथियार कर चक लो चाबियां मतलब खोलो अपने हथियार पूरे मतलब हथियार कढ लो बाहर, पूरी हथियार पार्टन लै के ना गड्डियां भी उस मौके पर उत्थे आ गई क्वार्टर गार्ड गड्डिया के बच्चे बहंदे गए, उधर मेजिन से चले गए, उधर मेजिन से भी अपने गड्डिया चले गई, उत्थे भी मेजिन से अपना अमरीशन लोड कर करके गड्डिया जिहड़ियां वापस अद्धे पौने घंटे के बच्चे मतलब अद्धे घंटे के बच्चे ज़्यादा अद्धे घंटे के बच्चे गड्डिया मूव कर गई, जिदा लड्डू खुशियां मनाई अपने क्वार्टर छड़ के भज गए, किसी बंदे ने उन्होंने सी आई डी दी भी तुम भज जाओ पार्टन का बाकी पार्टन बागी हो गई है, उन्हें पहले सी आई डी भज गए, पहले जिस भज गए खेता खूतान कोई अफसर खेतों चले गया, कुछ दिन अभी तो पहले तैयार थी जान, अभी तो पार्टन टीक दे हथियार कदों दे, जी पिछों कुछ बंदे जवान रह गए थे उन्हें एक गंगानगर तो बस गवाह की, एक ट्रक गवाह किया, ट्रक से बह के फिर उन्होंने मूव किया पंजाब साइड में, फिर साड़ी कानवाई पहले अगे निकल गई सी, जो तो अबोर अमोट अमरोट जी चुंगी आँगी उत्थे भी इन्हों का मुकाबला होया, अपने रस्ते हाँ जी मलोट साइड से मलोट रोड पैंदा, हाँ जी हाँ जी मलोट रोड के उपर इन्होंने साढ़े घात लगा के हमला किया आर्मी ने, हाँ जी बागी हो गए। ਤੇ ਫਿਰ ਹਮਲੇ ਦੇ ਦੌਰਾਨ ਕੀ ਹੋਇਆ? 13 ਸ਼ਹਿਰ ਸਾਡੇ ਸ਼ਹੀਦ ਹੋ ਗਏ ਉੱਥੇ, ਬੱਲੇ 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 ਇਹ ਚੀਜ਼ਾਂ ਬਹੁਤ ਘੱਟ ਦੱਸੀਆਂ ਗਈਆਂ ਹੁਣ ਤੱਕ, ਹਾਂਜੀ ਮੀਡੀਆ ਦੇ ਵਿੱਚ ਇਹ ਚੀਜ਼ਾਂ ਅਜੇ ਤੱਕ ਉਸ ਤਰੀਕੇ ਨਹੀਂ ਦੱਸੀਆਂ ਗਈਆਂ, ਕਿਉਂਕਿ ਉੱਪਰ ਹੈਲੀਕਾਪਟਰ ਦੇਖ ਰਹੇ ਸਾਨੂੰ ਕਿ ਸਾਡੀ ਇਹਨਾਂ ਦੀ ਕਾਨਵੇ ਕਿੱਥੇ ਜਾ ਰਹੀ ਹੈ, ਬੱਲੇ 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 ਅੱਛਾ ਜਹਾਜ਼ਾਂ ਰਾਹੀਂ ਵੀ ਤੁਹਾਡੇ ਤੇ ਨਿਗਰਾਨੀ ਸੀ, ਹਾਂਜੀ ਹਾਂਜੀ
ਸਾਡੇ ਪਿੱਛੇ ਆਰਮੀ ਵੀ ਲੱਗੀ ਹੋਈ ਸੀ ਮਗਰ ਆਰਮੀ ਲੱਗੀ ਹੈ ਉੱਤੇ ਜਹਾਜ਼ ਨੇ ਉਹ ਫਿਰ ਉਹਨੂੰ ਖੱਬੇ ਪਾਸੇ ਵੀ ਨਾਕੇ ਲੱਗੇ ਹੋਏ ਆ ਹਾਂਜੀ ਉਹ ਖਬਰ ਦੇ ਰਹੇ ਸੀ ਹੈਲੀਕਾਪਟਰ ਵਾਲੇ ਕਿਤੇ ਇੱਕ ਪਲ ਦੇ ਲਈ ਵੀ ਉਹ ਖਬਰ ਉਸ ਵੇਲੇ ਡੋਡਿਆ ਨਹੀਂ ਇੱਕ ਪਲ ਦੇ ਲਈ ਵੀ ਉੱਤੇ ਵੀ ਜਹਾਜ਼ ਹੈ ਤੇ ਅਸਲਾ ਬਰੂਦ ਉੱਤੇ ਵੀ ਹੈ ਜਿਹੜੇ ਮਗਰ ਲੱਗੇ ਆ ਇੱਥੇ ਵੀ ਅਸਲਾ ਬਰੂਦ ਹੈ ਹਾਂਜੀ ਅਗਲੇ ਪਾਸੇ ਜਿਹੜੇ ਮਾਕਾ ਲਾ ਕੇ ਬੈਠੇ ਆ ਉੱਥੇ ਵੀ ਫਿਰ ਵੀ ਅੱਗੇ ਵੱਧਦੇ ਗਏ ਉਹਨਾਂ ਨੇ ਫਿਰ ਲੌਸਮੈਂਟ ਕੀਤੀ ਪਿੰਡ ਵਾਲਿਆਂ ਨੂੰ ਅਤੇ ਤੁਸੀਂ ਬਾਕੀ ਫੌਜੀ ਭਾਈ ਸਾਡੇ ਨੇ ਸਿਲੰਡਰ ਕਰ ਦੇਣ ਅਤੇ ਸਾ ਤੁਹਾਡਾ ਸਾਰਾ ਪਿੰਡ ਬਰਬਾਦ ਹੋ ਜਾਣਾ ਅਤੇ ਤੁਸੀਂ ਵੀ ਮਾਰੇ ਜਾਓਗੇ ਉਹਨਾਂ ਦਾ ਉਹ ਤਾਂ ਮਰੇ ਹੀ ਆ ਅਤੇ ਸਾਡੇ ਕੋਲ ਸਰਪੰਚ ਫੇਰ ਆਇਆ ਪਿੰਡ ਦੇ ਲੋਕ ਸਾਡੇ ਕੋਲ ਫੇਰ ਆਏ ਅਸੀਂ ਤਾਂ ਪਿਛਲੀਆਂ ਲਈਆਂ ਹੋਈਆਂ ਸੀਗੀਆਂ ਸਾਡੇ ਮਤਲਬ ਉਹਨਾਂ ਨੂੰ ਮੁਕਾਬਲਾ ਕਰਨ ਵਾਸਤੇ ਤਿਆਰ ਸੀਗੇ ਉਹਨਾਂ ਨੇ ਫਿਰ ਅਸੀਂ ਉਹਨਾਂ ਦੇ ਕਹਿਣ ਦੇ ਉੱਪਰ ਸਰਪੰਚ ਦੇ ਕਹਿਣ ਦੇ ਉੱਪਰ ਪਿੰਡ ਬੰਦੇ ਦੇ ਕਹਿਣ ਦੇ ਉੱਪਰ ਅਸੀਂ ਉਹਨਾਂ ਨੂੰ ਫਿਰ ਸਾਨੂੰ ਹਥਿਆਰ ਰੱਖਣ ਪਿੰਡ ਬਰਬਾਦ ਹੋ ਹਥਿਆਰ ਸਾਨੂੰ ਰੱਖਣੇ ਪੈਣੇ ਫਿਰ ਜੋ ਹਥਿਆਰ ਰੱਖ ਕੇ ਉੱਥੇ ਸਾਡੀਆਂ ਗੱਡੀਆਂ ਉਹਨਾਂ ਨੇ ਅੰਡਰ ਆਪਣੇ ਕਰ ਲਈਆਂ ਸਾਨੂੰ ਮਿਲਟਰੀ ਦੰਡ ਸਾਨੂੰ ਵੀ ਅੰਡਰ ਅਰੈਸਟ ਕਰ ਲਿਆ ਉਹਨਾਂ ਨੇ ਸਾਨੂੰ ਆਪਣੀਆਂ ਗੱਡੀਆਂ ਦੇ ਵਿੱਚ ਬਿਠਾ ਕੇ ਸਾਨੂੰ ਸੂਰਤਗੜ੍ਹ ਲੈ ਗਿਆ ਰਾਜਸਥਾਨ ਦੇ ਵਿੱਚ ਜਦੋਂ ਫਿਰ ਮੈਨੂੰ ਲੈ ਕੇ ਗਿਆ ਜਿੱਦਾਂ ਫਿਰ ਉਹਨਾਂ ਨੇ ਮੇਰੇ ਕੋਲ ਪੁੱਛਿਆ ਵੀ ਤੂੰ ਕੁਆਟਰ ਗਾਰਡ ਦਾ ਗਾਰਡ ਕਮਾਂਡਰ ਸੀਗਾ ਤੂੰ ਹਥਿਆਰ ਕਿੱਦਾਂ ਦੇ ਤੇ ਮੈਂ ਕਿਹਾ ਜੀ ਤੁਸੀਂ ਸਾਡੇ ਦਰਬਾਰ ਸਾਹਿਬ ਦੇ ਸਾਨੂੰ ਸਾਡਾ ਕਾਲ ਦਾ ਢਾਟ ਜੀ ਕਰ ਦਿੱਤਾ ਗਿਆ ਸਾਡੇ ਹਰਿਮੰਦਰ ਸਾਹਿਬ ਨੂੰ ਗੋਲੀਆਂ ਮਾਰੀਆਂ ਗਈਆਂ ਵੀ ਸਾਨੂੰ ਹਥਿਆਰ ਦੇਣੇ ਜਾਇਜ਼ ਸੀਗੇ ਹਾਂਜੀ ਹਾਂਜੀ ਨਹੀਂ ਕੋਈ ਡਰ ਨਹੀਂ ਆਇਆ ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮੱਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ ਦਰਸ਼ਕੋ ਜਿਵੇਂ ਤੁਹਾਨੂੰ ਪਤਾ ਵੀ ਕਿਸੇ ਨਾ ਕਿਸੇ ਸ਼ਖਸੀਅਤ ਦੇ ਦੁਆਰਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਂਦਾ ਵਾਂ ਅੱਜ ਵਿਸ਼ੇਸ਼ ਤੌਰ 'ਤੇ ਕਿਸੇ ਨਗਰ ਵਿਖੇ ਆਇਆ ਵਾਂ ਪਿੰਡ ਦਾ ਨਾਮ ਹੈ ਲਤਾਣਾ ਉੱਚਾ ਅਤੇ ਜਿਸ ਸ਼ਖਸੀਅਤ ਤੋਂ ਤੁਹਾਡੇ ਰੂਬਰੂ ਕਰਨ ਜਾ ਰਿਹਾ ਵਾਂ ਸਰਦਾਰ ਰਣਵੀਰ ਸਿੰਘ ਜੀ ਅਗਲਾ ਇੱਕ ਨਾਮ ਜਿਹੜਾ ਆ ਤੁਹਾਨੂੰ ਹੈਰਾਨ ਕਰ ਦੇਵੇਗਾ ਧਰਮੀ ਫੌਜੀ ਕੌਣ ਸਨ ਧਰਮੀ ਫੌਜੀ ਫੌਜ ਦੇ ਵਿੱਚ ਤਾਂ ਬੜੀਆਂ ਨੇ ਨੌਕਰੀ ਕੀਤੀ ਹੈ ਪਰ ਧਰਮੀ ਫੌਜੀ ਦਾ ਖਿਤਾਬ ਕਿਹਨਾਂ ਨੂੰ ਮਿਲਿਆ ਬੜੀ ਵੱਡੀ ਦਾਸਤਾਂ ਹੈ ਇਹ ਉਹ ਸ਼ਖਸ ਹਨ ਜੋ 84 ਤੋਂ ਪਹਿਲਾਂ ਫੌਜ ਦੇ ਵਿੱਚ ਨੌਕਰੀਆਂ ਕਰਦੇ ਸੀ ਤਨਖਾਹਾਂ ਔਰ ਇਸ ਤੋਂ ਇਲਾਵਾ ਜੋ ਇੱਕ ਸਰਕਾਰੀ ਨੌਕਰੀ ਦੇ ਦੌਰਾਨ ਬੈਨੀਫਿਟਸ ਮਿਲਦੇ ਨੇ ਉਹ ਸਾਰੇ ਇਹਨਾਂ ਨੂੰ ਨਸੀਬ ਹੁੰਦੇ ਸਨ ਗਜ਼ਬ ਦੀ ਗੱਲ ਕੀ ਹੈ ਦਰਬਾਰ ਸਾਹਿਬ 'ਤੇ ਅਟੈਕ ਤੋਂ ਬਾਅਦ ਰੋਸ ਵਜੋਂ ਆਪਣੀਆਂ ਨੌਕਰੀਆਂ ਨੂੰ ਲੱਤ ਮਾਰੀ ਆਪਣੇ ਭਵਿੱਖ ਨੂੰ ਖਤਰੇ ਵਿੱਚ ਪਾਇਆ ਕਿਉਂਕਿ ਧਰਮ ਅੰਦਰ ਜਿਉਂਦਾ ਸੀ ਇਸੇ ਕਰਕੇ ਧਰਮੀ ਫੌਜੀ ਅਖਵਾਏ ਕਿਵੇਂ ਟੱਪਰ ਪਾਲੇ ਹੋਣਗੇ ਕਿਵੇਂ ਗੁਜ਼ਾਰਾ ਕੀਤਾ ਹੋਵੇਗਾ ਹੋ ਸਕਦਾ ਕਈਆਂ ਨੇ ਇਹ ਵੀ ਗੱਲਾਂ ਕਹੀਆਂ ਹੁਣ ਤੁਹਾਡੀ ਮੱਤ ਮਾਰੀ ਸੀ ਚੁੱਪ ਕਰਕੇ ਨੌਕਰੀਆਂ ਕਰੀ ਜਾਂਦੇ ਕੀ ਲੋੜ ਪਈ ਸੀ ਨੌਕਰੀਆਂ ਛੱਡ ਕੇ ਆ ਗਏ ਹੁਣ ਔਖੇ ਖੁੰਦੇ ਫਿਰਦੇ ਹੋ ਬੜੀ ਪ੍ਰਕਾਰ ਦੀਆਂ ਗੱਲਾਂ ਵੀ ਸੁਣੀਆਂ ਹੋਣਗੀਆਂ ਪਰ ਧਰਮ ਅੰਦਰ ਜਿਉਂਦਾ ਸੀ ਉਹਨਾਂ ਸ਼ਖਸੀਅਤਾਂ ਨੂੰ ਜਦੋਂ ਮਿਲਦਾ ਵਾਂ ਜਾਣਕਾਰੀਆਂ ਹਾਸਲ ਕਰਦਾ ਵਾਂ ਬੜਾ ਕੁਝ ਪ੍ਰਾਪਤ ਹੁੰਦਾ ਆਓ ਸਭ ਤੋਂ ਪਹਿਲਾਂ ਸਰਦਾਰ ਰਣਵੀਰ ਸਿੰਘ ਜੀ ਦਾ ਸਵਾਗਤ ਕਰਦੇ ਹਾਂ ਅਤੇ ਫਿਰ ਜਾਣਕਾਰੀਆਂ ਲੈਣ ਦਾ ਯਤਨ ਕਰਦੇ ਹਾਂ ਆਓ ਤੁਹਾਡੇ ਸਭਨਾਂ ਵੱਲੋਂ ਸਰਦਾਰ ਰਣਵੀਰ ਸਿੰਘ ਜੀ ਦਾ ਸਵਾਗਤ ਕਰੀਏ ਵੀਰ ਜੀ ਪ੍ਰੋਗਰਾਮ ਵਿੱਚ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਜਾਣਕਾਰੀ ਲੈਣੀ ਚਾਹੁੰਦਾ ਵਾਂ ਕਿਉਂਕਿ ਸਾਡੇ ਇੱਕ ਫੌਜੀ ਸ਼ਬਦ ਤੇ ਬਚਪਨ ਤੋਂ ਸੁਣਿਆ ਹਾਂਜੀ ਜਿਵੇਂ ਮੈਂ ਆਪਣੀ ਦੱਸਾਂ ਤੇ ਮੇਰਾ ਮਾਮਾ ਫੌਜ ਦੇ ਵਿੱਚੋਂ ਆਏ ਤੇ ਅਸੀਂ ਅੱਜ ਵੀ ਉਹਨਾਂ ਨੂੰ ਫੌਜੀ ਮਾਮਾ ਕਹਿੰਦੇ ਹਾਂ ਹਾਂਜੀ ਉਹਨਾਂ ਦਾ ਨਾਮ ਨਹੀਂ ਲੈਂਦੇ ਦੂਸਰੇ ਕਿਸੇ ਮਾਮੇ ਦਾ ਨਾਮ ਲੈ ਦਿੰਦੇ ਹਾਂ ਇਹ ਸਾਡਾ ਮਹਿਰ ਮਾਮਾ ਇਹ ਸਾਡਾ ਅਨੋਖ ਮਾਮਾ ਪਰ ਉਹਨੂੰ ਅਸੀਂ ਫੌਜੀ ਮਾਮਾ ਕਹਿੰਦੇ ਹਾਂ ਪਰ ਜਦੋਂ ਥੋੜ੍ਹਾ ਜਿਹਾ ਇਸ ਲਾਈਨ ਦੇ ਵਿੱਚ ਆਇਆ ਤੇ ਇੱਕ ਸ਼ਬਦ ਸੁਣਿਆ ਧਰਮੀ ਫੌਜੀ ਫਿਰ ਜਾਣਨ ਦਾ ਯਤਨ ਕੀਤਾ ਵੀ ਧਰਮੀ ਫੌਜੀ ਕੌਣ ਹੁੰਦੇ ਆ ਇਹਨਾਂ ਦੀ ਕੀ ਕੁਰਬਾਨੀ ਸੀ ਤੇ ਫਿਰ ਉਹ ਮੈਨੂੰ ਮਿਲੇ ਆ ਜਿਵੇਂ ਕਿ ਤੁਸੀਂ ਅੱਜ ਮੇਰੇ ਵਾਸਤੇ ਇਹ ਇੱਕ ਇੰਟਰਵਿਊ ਨਹੀਂ ਹੈ ਮੇਰੇ ਵਾਸਤੇ ਇੱਕ ਕਿਤਾਬ ਲਿਖੀ ਜਾ ਰਹੀ ਹੈ ਇੱਕ ਦਾਸਤਾਨ ਲਿਖੀ ਜਾ ਰਹੀ ਹੈ ਤੁਸੀਂ ਧਰਮੀ ਫੌਜੀ ਉਦੋਂ ਖਵਾਏ ਜਦੋਂ ਜੂਨ 1984 ਤੋਂ ਬਾਅਦ ਆਪਣੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਬਗਾਵਤਾਂ ਕੀਤੀਆਂ ਤੇ ਮੈਂ ਜਾਣਕਾਰੀ ਲੈਣੀ ਚਾਹੁੰਦਾ 84 ਦੇ ਦੌਰਾਨ ਤੁਹਾਡੀ ਤਾਇਨਾਤੀ ਕਿੱਥੇ ਸੀ ਸਾਡੀ ਤਾਇਨਾਤੀ ਸੀਗੀ ਲਾਲਗੜ੍ਹ ਜੱਟਾਂ ਇਹ ਕਿੱਥੇ ਪੈ ਜਾਂਦਾ ਇਹ ਗੰਗਾ ਨਗਰ ਤੋਂ ਸ਼੍ਰੀ ਨਗਰ ਤੋਂ ਅੱਗੇ 30 ਕਿਲੋਮੀਟਰ ਅੱਗੇ ਸੀਗੇ ਅੱਛਾ ਗੰਗਾ ਨਗਰ ਤੋਂ ਵੀ 30 ਕਿਲੋਮੀਟਰ ਅੱਗੇ ਹਾਂਜੀ ਪਿੱਛੇ ਸੀ ਲਾਲਗੜ੍ਹ ਜੱਟਾਂ ਹਾਂਜੀ ਇਹ ਕਿਹੜੀ ਰੈਜੀਮੈਂਟ ਸੀ ਇਹ 9 ਸਿੱਖ ਰੈਜੀਮੈਂਟ ਸੀ ਅੱਛਾ 9 ਸਿੱਖ ਰੈਜੀਮੈਂਟ ਸੀ ਜਿਹਦੇ ਵਿੱਚ ਤੁਸੀਂ ਤਾਇਨਾਤ ਸੀ ਹਾਂਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਹਾਂਜੀ ਤੁਹਾਨੂੰ ਇਹ ਖਬਰ ਕਦੋਂ ਮਿਲੀ ਇਹ ਸਾਨੂੰ ਖਬਰ ਮਿਲੀ 6 ਜੂਨ ਨੂੰ ਅੱਛਾ 1 ਜੂਨ ਤੋਂ ਲੈ ਕੇ ਤੁਹਾਨੂੰ 5 ਜੂਨ ਤੱਕ ਨਹੀਂ ਪਤਾ ਲੱਗਾ ਕੁਝ ਪਤਾ ਨਹੀਂ ਸੀ ਹੈਗਾ ਤੇ 6 ਜੂਨ ਨੂੰ ਤੁਹਾਨੂੰ ਖਬਰਾਂ ਕਿਹਨੇ ਦਿੱਤੀਆਂ ਕਿਉਂਕਿ ਮੈਨੂੰ ਪਤਾ ਲੱਗਾ ਹੈ ਵੀ ਤੁਹਾਡੀਆਂ ਤੇ ਚਿੱਠੀਆਂ ਬੰਦ ਸੀ ਹਾਂਜੀ ਘਰਾਂ ਪਰਿਵਾਰਾਂ ਤੋਂ ਚਿੱਠੀਆਂ ਆਉਣੀਆਂ ਤੇ ਤੁਹਾਡੀਆਂ ਚਿੱਠੀਆਂ ਜਾਣੀਆਂ ਇਹ ਕਦੋਂ ਤੋਂ ਬੰਦ ਕਰ ਦਿੱਤੀਆਂ ਸੀ ਇਹ ਸਾਨੂੰ ਮਹੀਨਾ 2 ਮਹੀਨੇ ਪਹਿਲਾਂ ਬੰਦ ਕਰ ਦਿੱਤੀਆਂ ਸੀਗੀਆਂ ਅੱਛਾ 2 ਮਹੀਨੇ ਪਹਿਲਾਂ ਬੰਦ ਕਰ ਦਿੱਤੀਆਂ ਸੀ ਇਹਦਾ ਮਤਲਬ ਕਿ ਦਰਬਾਰ ਸਾਹਿਬ ਤੇ ਹਮਲੇ ਦੀ ਜਿਹੜੀ ਤਿਆਰੀ ਹੈ ਇਹ ਲੰਮਾ ਸਮਾਂ ਪਹਿਲਾਂ ਹੋ ਗਈ ਸੀ ਔਰ ਵਿਸ਼ੇਸ਼ ਤੌਰ ਤੇ ਸਿੱਖ ਫੌਜੀਆਂ ਦੇ ਘਰੋਂ ਚਿੱਠੀਆਂ ਆਉਣੀਆਂ ਜਾਂ ਇਹਨਾਂ ਦੀਆਂ ਚਿੱਠੀਆਂ ਜਾਣੀਆਂ ਉਹ ਟੋਟਲੀ ਬੰਦ ਕਰ ਦਿੱਤੀਆਂ ਬੰਦ ਕਰ ਦਿੱਤੀਆਂ ਜੀ ਚਿੱਠੀਆਂ ਬੰਦ ਸੀ ਹਾਂਜੀ
ਤੁਹਾਡਾ ਪਰਿਵਾਰਾਂ ਦੇ ਨਾਲ ਕੋਈ ਰਾਬਤਾ ਨਹੀਂ ਸੀ ਨਹੀਂ ਔਰ ਤੁਸੀਂ ਆਪਣੀ ਡਿਊਟੀ ਤੇ ਤੈਨਾਤ ਸੀ ਫਿਰ ਤੁਹਾਨੂੰ 6 ਜੂਨ ਦੀ ਖਬਰ ਕਿਸਨੇ ਦਿੱਤੀ ਵੀ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ ਅਸੀਂ ਬੀਬੀਸੀ ਲੰਡਨ ਤੇ ਖਬਰ ਸੁਣੀ ਸੀਗੀ ਰੇਡੀਓ ਰਾਹੀਂ ਅੱਛਾ ਰੇਡੀਓ ਰਾਹੀਂ ਖਬਰ ਸੁਣੀ ਹਾਂਜੀ ਉੱਥੇ ਰੇਡੀਓ ਅਲਾਉ ਸੀ ਲਾਉ ਸੀ ਹਾਂਜੀ ਕਈਆਂ ਨੇ ਰੇਡੀਓ ਰੱਖੇ ਸੀ ਆਪਣੇ ਕੋਲ ਮੈਂ ਖੁਦ ਰੱਖਿਆ ਸੀਗਾ ਅੱਛਾ ਰੇਡੀਓ ਤੇ ਤੁਹਾਨੂੰ ਖਬਰ ਪਤਾ ਲੱਗੀ ਵੀ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ ਅਟੈਕ ਹੋ ਗਿਆ ਟਾਟੇ ਜੀ ਕਰ ਦਿੱਤਾ ਜਾ ਸ੍ਰੀ ਆਪਣੇ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ ਗਿਆ ਸੰਤ ਜੈਨ ਸਿੰਘ ਪੰਟਰਾਂ ਵਾਲੇ ਸ਼ਹੀਦ ਹੋ ਗਿਆ ਜਨ ਸੰਵੇਕ ਸਿੰਘ ਜੀ ਸ਼ਹੀਦ ਹੋ ਗਿਆ ਭਾਈ ਅਮਰੀਕ ਸਿੰਘ ਜੀ ਇਹਨਾਂ ਦੀ ਲਾਸ਼ਾਂ ਜਿਹੜੀਆਂ ਅਕਾਲ ਤਖ਼ਤ ਦੇ ਅੱਗੇ ਦੀ ਮਿਲੀਆਂ ਅੱਛਾ ਇਹ ਸਾਰੀ ਜਾਣਕਾਰੀ ਬੀਬੀਸੀ ਦੇ ਉੱਪਰ ਦਿੱਤੀ ਗਈ ਹਾਂਜੀ ਹਾਂਜੀ ਤੇ ਜਦੋਂ ਤੁਹਾਡੇ ਕੋਲ ਜਾਣਕਾਰੀ ਆਈ ਫਿਰ ਤੁਸੀਂ ਬਾਕੀਆਂ ਦੇ ਨਾਲ ਵੀ ਇਹ ਜਾਣਕਾਰੀ ਸ਼ੇਅਰ ਕੀਤੀ ਬਈ ਬਾਕੀ ਨਾਲ ਫਿਰ ਜਦੋਂ ਸਾਰੇ ਪਾਰਟੀ ਨੂੰ ਪਤਾ ਲੱਗ ਗਿਆ ਸਾਰੀ ਪਾਰਟੀ ਵਿੱਚ ਸਨਾਟਾ ਜਿਹਾ ਛਾ ਗਿਆ ਵੀ ਸਾਰੀ ਪਾਰਟੀ ਨੂੰ ਪਤਾ ਲੱਗ ਗਿਆ ਵੀ ਅਸੀਂ ਕਰੀਏ ਤਾਂ ਕਰੀਏ ਕੀ ਸਾਰੀ ਪਾਰਟੀ ਵਿੱਚ ਰੋਸ ਸੀਗਾ ਗੁੱਸਾ ਸੀਗਾ ਵੀ ਬਦਲੇ ਦੀ ਭਾਵਨਾ ਵੀ ਸੀ ਵੀ ਦਰਬਾਰ ਸਾਹਿਬ ਜਾ ਕੇ ਕਿੱਦਾਂ ਬਚਾਈਏ ਹੁਣ ਜਦੋਂ ਪਲਟਨ ਨੂੰ ਪਤਾ ਲੱਗ ਗਿਆ ਕੁਛ ਤੁਹਾਡੇ ਤੱਕ ਵੀ ਆਏ ਕਿਉਂਕਿ ਤੁਸੀਂ ਇੱਕ ਸੀਨੀਅਰ ਸੀ ਆਪਣੇ ਸਾਥੀਆਂ ਦੇ ਨਾਲ ਹਾਂਜੀ ਤੁਹਾਡੇ ਤੱਕ ਆਏ ਫਿਰ ਕੀ ਪ੍ਰੋਗਰਾਮ ਕੀ ਬਣਿਆ ਫਿਰ ਪ੍ਰੋਗਰਾਮ ਬਣਿਆ ਜਿਹੜੀ 6 ਜੂਨ ਦੀ ਸੀ ਉਹ 6 ਜੂਨ ਦੀ ਰਾਤ ਨਿਕਲ ਗਈ ਇੱਦਾਂ ਹੀ ਵੀ 7 ਜੂਨ ਨੂੰ ਸਵੇਰੇ ਵੀ ਸਾਡੀ ਜਿਹੜੀ ਡਿਊਟੀ ਸੀਗੀ ਹੈ ਨਾ ਮੇਰਾ ਮਹਿਮਾਨ ਨਾਲ ਇੱਕ ਗੱਲ ਦੱਸਿਆ ਜੀ ਹਾਂਜੀ ਆਪਾਂ ਦੋ ਵੀਰ ਬੈਠੇ ਹਾਂ ਤੁਸੀਂ ਮੇਰੇ ਸਤਿਕਾਰਯੋਗ ਵੱਡੇ ਹੋ ਹਾਂਜੀ 6 ਜੂਨ ਨੂੰ ਜਦੋਂ ਦਰਬਾਰ ਸਾਹਿਬ ਦੇ ਅਟੈਕ ਦੀ ਖਬਰ ਕੰਨੀ ਸੁਣੀ ਹਾਂਜੀ ਉਦੋਂ ਰਾਤ ਪ੍ਰਸ਼ਾਦਾ ਛਕਿਆ ਸੀ ਨਹੀਂ ਕੋਈ ਨਹੀਂ ਛਕਿਆ ਸੀ ਕਿਸੇ ਨੂੰ ਕੋਈ ਚੰਗਾ ਨਹੀਂ ਸੀ ਲੱਗਦਾ ਪਾਣੀ ਵੀ ਨਹੀਂ ਸੀ ਲੰਘਦਾ ਸਾਡੇ ਉਸ ਦਿਨ ਰਾਤ ਜਦੋਂ ਪ੍ਰਸ਼ਾਦਾ ਵੀ ਨਹੀਂ ਛਕਿਆ ਔਰ ਸਾਥੀਆਂ ਨਾਲ ਗੱਲਬਾਤ ਕੀਤੀ ਹੋਣੀ ਹੈ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਜੋ ਸਾਰੀ ਪਾਣੀ ਦਾ ਸਨਾਟਾ ਜਿਹਾ ਸਾ ਗਿਆ ਵੀ ਉਹਨੂੰ ਸਾਰੀ ਪਾਣੀ ਪਤਾ ਲੱਗ ਪਿਆ ਕਰੀਏ ਤਾਂ ਕੀ ਕਰੀਏ ਹੁਣ ਮਤਲਬ ਬਦਲੇ ਦੀ ਭਾਵਨਾ ਸੀ ਗੁੱਸਾ ਸੀ ਰੋਸ ਹੈਗਾ ਸਾਡੇ ਵਿੱਚ ਵੀ ਅਸੀਂ ਦਰਬਾਰ ਨੂੰ ਬਚਾਉਣਾ ਕਿਸ ਤਰ੍ਹਾਂ ਆ ਜੀ ਸਾਥੀਆਂ ਨੇ ਵੀ ਪ੍ਰਸ਼ਾਦਾ ਨਹੀਂ ਛਕਿਆ ਕੁਛ ਨਹੀਂ ਛਕਿਆ ਸੀਗਾ ਕੁਛ ਚੰਗਾ ਨਹੀਂ ਸੀ ਲੱਗਦਾ ਫਿਰ ਕੌਣ ਲੋਕ ਸੀ ਮੈਨੂੰ ਪਤਾ ਲੱਗਿਆ ਵੀ ਜਿਨ੍ਹਾਂ ਨੇ ਉਸ ਦਿਨ ਪਾਰਟੀ ਕੀਤੀ ਅਫਸਰ ਸੀਗੇ ਅਫਸਰ ਸੀਗੇ ਉਹਨਾਂ ਪਾਰਟੀ ਲੱਡੂ ਵੀ ਵੰਡੇ ਅਫਸਰ ਸੀਗੇ ਉਹ ਸ਼ਰਾਬਾਂ ਵੀ ਉਹਨਾਂ ਆਪਣੇ ਆਪਸ ਵਿੱਚ ਪੀਤੀਆਂ ਉਹਨਾਂ ਦੇ ਉਹਨਾਂ ਪਾਰਟੀ ਅਫਸਰਾਂ ਆਪਸ ਵਿੱਚ ਹੀ ਕਰਕੇ ਖੁਸ਼ੀ ਮਨਾ ਰਿਹਾ ਸੀ ਦਰਬਾਰ ਸਾਹਿਬ ਅਟੈਕ ਹੋ ਗਿਆ ਅਤੇ ਸਾਨੂੰ ਉਹਦੇ ਵੀ ਸਾਨੂੰ ਪਤਾ ਲੱਗ ਗਿਆ ਵੀ ਇਹ ਖੁਸ਼ੀ ਮਨਾ ਰਿਹਾ ਉਹਦੇ ਵਿੱਚ ਵੀ ਜ਼ਿਆਦਾ ਸਾਨੂੰ ਹੋਰ ਸਾਡੇ ਬਾਡੀ 'ਤੇ ਤੇਲ ਹੋਰ ਪਾਇਆ ਉਹਨਾਂ ਨੇ ਸਿੱਖ ਸਨ ਕਿ ਅਦਰ ਕਮਿਊਨਿਟੀ ਦੇ ਵਿੱਚੋਂ ਸੀ ਸਿੱਖ ਵੀ ਸੀ ਹੁਣ ਕਮੇਟੀ ਦੇ ਵਿੱਚੋਂ ਵੀ ਸੀਗੇ ਖੁਸ਼ੀ ਮਨਾ ਰਹੇ ਸੀ ਖੁਸ਼ੀ ਮਨਾ ਰਹੇ ਸੀ ਇੱਕ ਘਰ ਅੱਗ ਲੱਗੀ ਹੋਵੇ ਇੱਕ ਘਰ ਦੇ ਵਿੱਚ ਜੀ ਮੱਚਦੇ ਪਏ ਹੋਣ ਅਤੇ ਗਵਾਂਢ ਵਾਲੇ ਸ਼ਰਾਬ ਪੀਣ ਅਤੇ ਪਾਰਟੀ ਕਰਨ ਅਤੇ ਲੱਡੂ ਵੰਡਣ ਇਹ ਇਨਸਾਨੀਅਤ ਕਿੱਥੇ ਕਿ ਜੇ ਖਲੋਤੀ ਹੈ ਇਨਸਾਨ ਤਾਂ ਬਿਲਕੁਲ ਨਹੀਂ ਸੀ ਹੈਗੀ ਉਹਨਾਂ ਦੇ ਵਿੱਚ ਕੋਈ ਨਿਸ਼ਾਨ ਤੇ ਨਹੀਂ ਗੱਲ ਕੋਈ ਉਹਨਾਂ ਦੇ ਵਿੱਚ ਕੋਈ ਵੀ ਤੁਸੀਂ ਪ੍ਰਸ਼ਾਦਾ ਨਹੀਂ ਛੱਕ ਰਹੇ ਪਰੇਸ਼ਾਨ ਹੋ ਵੀ ਕਰੀਏ ਤੇ ਕਰੀਏ ਕਿ ਦਰਬਾਰ ਸਾਹਿਬ ਦਾ ਬਦਲਾ ਲੈਣਾ ਹਾਂਜੀ ਹਾਂਜੀ ਔਰ ਉਹ ਲੱਡੂ ਵੰਡ ਰਹੇ ਸੀ ਹਾਂਜੀ ਸ਼ਰਾਬਾਂ ਪੀ ਰਹੇ ਸੀ ਹਾਂਜੀ ਹਾਂਜੀ ਤੁਸੀਂ ਰਾਤ ਔਖੇ ਸੌਖੇ ਕੱਟੀ ਫਿਰ 7 ਤਰੀਕ ਨੂੰ ਕੀ ਹੋਇਆ 7 ਤਰੀਕ ਨੂੰ ਸਵੇਰੇ ਅਸੀਂ 11 ਵਜੇ ਮਤਲਬ ਜਿਹੜੀ ਸਾਡੀ ਜਿਹੜੀ ਡਿਊਟੀ ਹੈ ਨਾ ਸਾਡੀ ਅਲਫਾ ਕੰਪਨੀ ਸਾਡੀ ਡਿਊਟੀ ਇੱਥੇ ਜਿਹੜੀ ਕੁਆਟਰ ਦੇ ਪੂਰੇ ਪਾਰਟਨਰ ਦੇ ਹਥਿਆਰ ਪਏ ਹੁੰਦੇ ਆ ਫਿਰ ਸਾਡੀ ਉੱਥੇ ਕੁਆਟਰ ਗਾਰਡ ਡਿਊਟੀ ਲੱਗ ਗਈ ਵੀ ਮੇਰੇ ਨਾਲ ਹਾਂਜੀ 10 ਬੰਦੇ ਸੀਗੇ ਅਸੀਂ ਕੁਆਟਰ ਗਾਰਡ ਦੇ ਉੱਪਰ ਵੀ ਸਾਨੂੰ ਸ਼ਾਮ ਨੂੰ 6 ਵਜੇ ਕੁਆਟਰ ਗਾਰਡ ਦੀਆਂ ਡਿਊਟੀਆਂ ਬਦਲੀਆਂ ਬਾਕੀ ਸਾਰੀਆਂ 6 ਵਜੇ ਡਿਊਟੀਆਂ ਬਦਲੀ ਹੁੰਦੀਆਂ ਜੀ ਮੇਰੀ ਜਿਹੜੀ ਪੂਰੇ ਪਾੜੇ ਹਥਿਆਰ ਹੁੰਦੇ ਮੇਰੇ 10 ਜਵਾਨ ਮੇਰੇ ਨੌਜਵਾਨ ਮੇਰੇ ਹੋ ਸਕਿਆ 2 ਮੇਰੇ ਨੌਜਵਾਨ ਮੇਰੇ ਨਾਲ ਬੈਠੇ ਆ ਹਾਂਜੀ ਜਿਹੜੇ ਅੱਜ ਇੱਥੇ ਆਏ ਹੋਏ ਆ ਹਾਂਜੀ ਇਹ ਤੁਹਾਡੇ ਨਾਲ ਸੀ ਜਵਾਨ ਇਹ ਮੇਰੇ ਨਾਲ ਸੀਗੇ ਉਹ ਮੇਰਾ ਕੁਲਦੀਪ ਨਾਇਕ ਆ ਨਾਇਕ ਕੁਲਦੀਪ ਸਿੰਘ ਹਾਂਜੀ ਅੱਛਾ ਜਿਹੜੀ ਉਹ ਸਭ ਤੋਂ ਪਰਲੇ ਪਾਸੇ ਉਹ ਕੌਣ ਨੇ ਨਾਇਕ ਕੁਲਦੀਪ ਸਿੰਘ ਅੱਛਾ ਨਾਇਕ ਕੁਲਦੀਪ ਸਿੰਘ ਠੀਕ ਹੈ ਜੀ ਹਾਂਜੀ ਇਹ ਭਗਤ ਸਿੰਘ ਆ ਜੀ ਉਹ ਸਿਆਰਾ ਸਿੰਘ ਆ ਭਗਤ ਸਿੰਘ ਨੇ ਇਹ ਮੇਰੀ ਪਲਟੂਨ ਦੇ ਹੀ ਆ ਇਹ ਮੇਰੀ ਅਲਫਾ ਕੰਪਨੀ ਦੇ ਬੰਦੇ ਆ ਅੱਛਾ ਇਹ ਮੇਰੇ ਸਾਥੀ ਮੇਰੇ ਨਾਲ ਅੱਜ ਆਏ ਆ ਇਹਨਾਂ ਸਾਰਿਆਂ ਨੇ ਵੀ ਪ੍ਰਸ਼ਾਦਾ ਨਹੀਂ ਛਕਿਆ ਨਹੀਂ ਕੁਝ ਨਹੀਂ ਛਕਿਆ ਜੀ ਫਿਰ 7 ਤਰੀਕ ਨੂੰ ਕੀ ਹੋਇਆ ਸਾਰ ਗੋਲੀ ਚੱਲੀ ਸੀ ਉੱਥੇ ਮੈਨੂੰ ਪਤਾ ਲੱਗਿਆ ਵੀ ਅਫਸਰਾਂ ਦੇ ਉੱਪਰ ਗੋਲਾਬਾਰੀ ਵੀ ਹੋਈ ਆ ਉੱਥੇ ਹਾਂਜੀ ਉਹ ਕਿੰਨਾ ਲੋਕਾਂ ਵੱਲੋਂ ਹੋਈ ਸੀ ਉਹ ਜਦੋਂ ਸਾਡੀ ਮੈਂ ਤੁਹਾਨੂੰ ਥੋੜਾ ਗਾਂ ਜਾ ਕੇ ਦੱਸਦਾ ਜੀ ਜਦੋਂ ਸਾਡੀ ਰਾਤ ਨੂੰ ਡਿਊਟੀਆਂ ਬਦਲੀ ਹੁੰਦੀਆਂ ਕਿ 6 ਵਜੇ ਸਾਰੀ ਪਾਰਟੀ ਦੀਆਂ ਜਿਹੜੀਆਂ ਨਾਇਕ ਡਿਊਟੀਆਂ ਬਦਲੀ ਹੁੰਦੀਆਂ ਸਾਡੀ ਕੁਆਟਰ ਗਾਰਡ ਮੇਨ ਡਿਊਟੀ ਸਾਡੀ ਕੁਆਟਰ ਗਾਰਡ ਹਥਿਆਰਾਂ ਦੀ ਸੀਗੀ ਹਾਂਜੀ ਅਤੇ ਜਦੋਂ 6 ਵਜੇ ਡਿਊਟੀਆਂ ਬਦਲੀ ਹੁੰਦੀਆਂ ਅਤੇ ਮੈਂ 7 ਵਜੇ ਦੇ ਕਰੀਬ ਮੈਂ ਗੁਰਦੁਆਰੇ ਮੱਥਾ ਟੇਕਣ ਜਾ ਰਿਹਾ ਅਤੇ ਮੈਂ ਕਿਸੇ ਬਹਾਨੇ ਮੱਥਾ ਟੇਕਣ ਗਿਆ ਗੁਰਦੁਆਰਾ ਸਾਹਿਬ ਅੱਛਾ ਗੁਰਦੁਆਰਾ ਸਾਹਿਬ ਅੰਦਰ ਸੀ ਹਾਂਜੀ ਉੱਥੇ ਥੋੜ੍ਹੀ ਜਿਹੀ ਦੂਰ ਸੀਗਾ ਜਿੱਦਾਂ ਉੱਥੇ ਮੈਨੂੰ ਕੁਛ ਜਵਾਨ ਮੈਨੂੰ ਮਿਲੇ 4-5 ਮੈਨੂੰ ਜਵਾਨ ਮਿਲੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਹਾਡੀ ਕੁਆਟਰ ਗਾਰਡ ਡਿਊਟੀ ਹੋ ਤੁਸੀਂ ਰਾਤ ਕਰੋਗੇ ਕੀ ਮੈਂ ਕਿਹਾ ਵੀ ਹਰਿਮੰਦਰ ਸਾਹਿਬ ਦੇ ਅਟੈਕ ਹੋ ਗਿਆ ਅਸੀਂ ਬਿਲਕੁਲ ਤਿਆਰ ਹਾਂ ਤੁਸੀਂ ਪਾਰਟਨਰ ਆਓ ਅਸੀਂ ਹਥਿਆਰ ਤੁਹਾਨੂੰ ਦੇਣ ਨੂੰ ਤਿਆਰ ਹਾਂ ਹਥਿਆਰ ਦੇਣ ਨੂੰ ਤਿਆਰ ਹਾਂ ਹਾਂਜੀ ਤੁਸੀਂ ਆਓ ਹਾਂਜੀ ਹਾਂਜੀ ਉਦੋਂ ਉੱਥੋਂ ਮੱਥਾ ਟੇਕ ਕੇ ਆ ਗਿਆ ਥੋੜ੍ਹੀ ਕੰਪਨੀ 'ਚ ਚੱਕਰ ਵੀ ਮਾਰਿਆ ਵੀ ਜਵਾਨ ਕੀ ਕਰ ਰਿਹਾ ਉਹਨਾਂ ਦਾ ਮਾਹੌਲ ਕਿਹਾ ਆ ਉਦੋਂ ਜਵਾਨ ਬਿਲਕੁਲ ਕੁਛ ਨਹੀਂ ਚੰਗਾ ਲੱਗਦਾ ਵੀ ਅਸੀਂ ਕਰੀਦਾ ਕੀ ਕਰੀਏ ਉਹਨੂੰ ਬਿਲਕੁਲ ਜਾਣ ਜਵਾਨ ਜਿਹੜੇ ਤਿਆਰ ਬੈਠੇ ਸੀ ਹਰਿਮੰਦਰ ਸਾਹਿਬ ਨੂੰ ਜਾਣ ਲਈ ਬਸ
मैं उतो मत्था टेक के क्वार्टर गार्ड आया, फिर अपने मैं गार्ड के कमांडर दसिया आ के आ ड्यूटी से उस समय मौके से नैक मेरा सगा। हाँ जी हाँ मौके एक कुलदीप सिंह सगा। अच्छा जी नैक कुलदीप सिंह। जो रात को 11:30 पौने 11:15 बजते रात को 7-8 जून की रात खबर है, रात 7-8 जून पहले 7 आता फिर बाद 8 आती है 11:15 जो पलटन के रौला पै गया, रौला रप्पा पै गया। पलटन उधरों भजी आए साढ़े क्वार्टर उसने उन्होंने पलटन साढ़े बगा साढ़े भजी आए ना सू पता लगा पलटन साढ़े को हथियार लैन वास्ते आ रही है। जो पलटन अंदर आई क्वार्टर गार्ड के अंदर तो अभी शीशे को खड़े की बॉक्स लग्या सगा, वो की बॉक्स तोड़ के सारे मैं हथियार कह चक लो चाबियां मतलब खोह लो अपने हथियार पूरे मतलब हथियार कढ़ लो बहर पूरी हथियार पलटन लैके ना गड्डिया भी उस मौके से उत्थे आ गई क्वार्टर गार्ड गड्डियों के बहते गए उधर मेजिन से चले गए उधर मेजिन से भी अपने गड्डिया चले गई उत्थे भी मेजिन के अपने अमरीशन लोड कर करके गड्डिया जी वापस अद्धे पौने घंटे के मतलब अद्धे घंटे के ज़्यादा अद्धे घंटे के बच्चे गड्डिया मूव कर गई जिदा खुशियां अपने क्वार्टर छड़ के भज गए उ हमला बोल दिता फेर खोल दिते मरदे आ के बचदे चले गए भज गए पहली जो किसी बंदे सी आई डी दी भज पलटन बाकी पलटन बाकी हो गई है ਉਹਨੇ ਪਹਿਲੀ ਸੀ ਅੜੇ ਉਹ ਭੱਜ ਗਏ ਪਹਿਲੇ ਜੇ ਸੋ ਭੱਜ ਗਿਆ ਖੇਤਾਂ ਖੂਤਾਂ ਨੂੰ ਕੋਈ ਅਫਸਰ ਖੇਤਾਂ ਨੂੰ ਚਲੇ ਗਿਆ ਕੋਈ ਦਿਨ ਤੁਹਾਡੀ ਹਥਿਆਰਾਂ ਤੇ ਡਿਊਟੀ ਸੀ ਤੁਸੀਂ ਕਿਸੇ ਨੂੰ ਨਹੀਂ ਰੋਕਿਆ ਵੀ ਆਜੋ ਲੈ ਜਾਓ ਅਸੀਂ ਤਾਂ ਪਹਿਲੇ ਤਿਆਰ ਸੀ ਜਾਣ ਨੂੰ ਅਸੀਂ ਤਾਂ ਪਾਰਟਨ ਡੀਕ ਦੇ ਵੀ ਹਥਿਆਰ ਕਦੋਂ ਦੇਈਏ ਇਹਨਾਂ ਨੂੰ ਧਰਮ ਜਿਉਂਦਾ ਸੀ ਅੰਦਰ। ਹਾਂਜੀ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਦੱਸਿਆ ਵੀ ਅੱਧੇ ਪੌਣੇ ਘੰਟੇ ਦੇ ਵਿੱਚ ਆਪਣਾ ਅਸਲਾ ਲੋਡ ਕਰਕੇ ਹਾਂਜੀ ਤੇ ਗੱਡੀਆਂ ਦੇ ਉੱਪਰ ਬੈਠ ਗਏ ਹਾਂਜੀ ਤੇ ਉਹ ਗੱਡੀਆਂ ਦਰਬਾਰ ਸਾਹਿਬ ਨੂੰ ਲੈ ਕੇ ਜਾਣੀਆਂ ਸੀ ਉਹ ਦਰਬਾਰ ਸਾਹਿਬ ਨੂੰ ਗਈਆਂ ਜੀ ਗੱਡੀਆਂ ਕਾਨਵਾਈ ਪੂਰੀ ਯਾਰੇ 25-25 ਗੱਡੀਆਂ ਸੀਗੀਆਂ ਸਾਡੇ ਨਾਲ ਮਤਲਬ 25 ਗੱਡੀਆਂ ਹਾਂਜੀ ਜਿਹੜੀ ਪਿੱਛੋਂ ਕੁਛ ਬੰਦੇ ਜਵਾਨ ਰਹਿ ਗਏ ਸੀਗੇ ਉਹਨਾਂ ਨੇ ਇੱਕ ਗੰਗਾਨਗਰ ਤੋਂ ਬੱਸ ਗਵਾਹ ਕੀਤੀ ਇੱਕ ਟਰੱਕ ਗਵਾਹ ਕੀਤਾ ਉਹ ਟਰੱਕ 'ਤੇ ਬਹਿ ਕੇ ਫਿਰ ਉਹਨਾਂ ਨੂੰ ਮੂਵ ਕੀਤਾ ਪੰਜਾਬ ਸਾਈਡ ਨੂੰ ਵੀ ਸਾਡੀ ਕਾਨਵਾਈ ਪਹਿਲਾਂ ਅੱਗੇ ਨਿਕਲ ਗਈ ਸੀਗੀ ਜਦੋਂ ਅਬੋਰ ਅਮੋਟ ਅਮਲੋਟ ਜਿਹੜੀ ਚੁੰਗੀ ਆਉਂਦੀ ਉੱਥੇ ਵੀ ਇਹਨਾਂ ਦਾ ਮੁਕਾਬਲਾ ਹੋਇਆ ਸ਼ਹੀਦ ਹੋ ਗਿਆ ਬੱਲੇ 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 ਇਹ ਚੀਜ਼ਾਂ ਬਹੁਤ ਘੱਟ ਦੱਸੀਆਂ ਗਈਆਂ ਹੁਣ ਤੱਕ ਹਾਂਜੀ ਮੀਡੀਆ ਦੇ ਵਿੱਚ ਇਹ ਚੀਜ਼ਾਂ ਅਜੇ ਤੱਕ ਉਸ ਤਰੀਕੇ ਨਹੀਂ ਦੱਸੀਆਂ ਗਈਆਂ ਕਾਰ ਸੇਵਾ ਵਾਲਿਆਂ ਦੀ ਕੀ ਕੁਰਬਾਨੀ ਸੀ ਇਹ ਸਰਦਾਰ ਭਗਵਾਨ ਸਿੰਘ ਜਲੰਧਰ ਵਾਲਿਆਂ ਨੇ ਦੱਸੀ ਉਹ ਕਹਿੰਦੇ ਕਾਰ ਸੇਵਾ ਵਾਲੇ ਵੀ ਇੱਥੇ ਸ਼ਹੀਦ ਹੋਏ ਨੇ ਤੁਸੀਂ ਦੱਸ ਰਹੇ ਹੋ ਵੀ 13 ਸਿੰਘ ਤੁਹਾਡੇ ਉੱਥੇ ਸ਼ਹੀਦ ਹੋ ਗਏ ਹਾਂਜੀ 25 ਜ਼ਖਮੀ ਹੋ ਗਏ 25 ਜ਼ਖਮੀ ਹੋ ਗਏ ਹਾਂਜੀ ਇਹ ਕਿਹੜੀ ਘਟਨਾ ਕਿਹੜੀ ਜਗ੍ਹਾ ਦੀ ਘਟਨਾ ਹੈ ਇਹ ਮਲੋਟ ਰੋਡ ਦੇ ਅੱਛਾ ਅਬੋਰ ਤੋਂ ਮਲੋਟ ਰੋਡ ਦੇ ਉੱਪਰ ਜਦੋਂ ਆਉਂਦੇ ਹਾਂ ਹਾਂਜੀ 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 ਕਾਤਲ ਲਗਾ ਕੇ ਆਰਮੀ ਨੇ ਹੀ ਤੁਹਾਡੇ ਤੇ ਹਮਲਾ ਕਰ ਦਿੱਤਾ ਇਹ ਟਾਈਮ ਸੀਗਾ 2:30 ਵਜੇ ਦਾ ਰਾਤ ਕੇ ਦਿਨ ਰਾਤ ਰਾਤ ਹਾਂਜੀ ਤੁਸੀਂ ਉੱਥੋਂ 12 ਵਜੇ ਨਿਕਲੇ ਹੋ ਅਸੀਂ ਰਾਤ ਨੂੰ 11:30 11:15 ਵਜੇ ਤੁਸੀਂ ਨਿਕਲੇ ਲਾਲਗੜ੍ਹ ਜੱਟਾਂ ਤੋਂ ਇੱਥੇ ਆ ਕੇ 2:30 ਵਜ ਜਾਂਦੇ ਜਿੱਥੇ ਉਹਨਾਂ ਨੇ ਸਾਡੇ ਘਾਤ ਲਗਾ ਕੇ ਹਮਲਾ ਕੀਤਾ ਜਿਹੜੀਆਂ ਦੋ ਪਿਛੇ ਗੱਡੀਆਂ ਰਹਿ ਗਈਆਂ ਉਹਨਾਂ ਦੋ ਤਿੰਨਾਂ ਦੇ ਉੱਪਰ ਪਿਛਲੀਆਂ ਗੱਡੀਆਂ ਬਾਕੀ ਸਾਡੀ ਕਾਰਵਾਈ ਮੁਕਤਸਰ ਸਾਹਿਬ ਨੂੰ ਨਿਕਲ ਗਈ ਅੱਛਾ ਮੁਕਤਸਰ ਨੂੰ ਚਾਲੇ ਪਾ ਹਾਂਜੀ ਹਾਂਜੀ ਅੱਗੇ ਉਹ ਫਿਰ ਇੱਕ ਗੱਡੀ ਉਹਨਾਂ ਨੇ ਮੁਕਤਸਰ ਸਾਹਿਬ ਨੂੰ ਆਰਮੀ ਲੱਗੀ ਉਹਨਾਂ ਇੱਕ ਗੱਡੀ ਸਾਡੀ ਆਰਮੀ ਦੇ ਘੇਰ ਲਈ ਜਿਹੜੀ ਬਾਕੀ ਕਾਰਨ ਸਾਨੂੰ ਪਤਾ ਲੱਗ ਪਿਆ ਅੱਗੇ ਆਰਮੀ ਲੱਗੀ ਹੋ ਅਸੀਂ ਬਾਕੀਆਂ ਗੱਡੀਆਂ ਜਿਹੜੀਆਂ ਆਸਾ ਭੁੱਟਰ ਉੱਧਰ ਨੂੰ ਗੱਡੀਆਂ ਪਾ ਲਈਆਂ ਮੁਕਤਸਰ ਸਾਹਿਬ ਦੇ ਲਾਗੇ ਇੱਕ ਪਿੰਡ ਪੈਂਦਾ ਆਸਾ ਭੁੱਟਰ ਹਾਂ ਉਹ ਸਾਡੀ ਕਾਰਨ ਵੀ ਉੱਧਰ ਨੂੰ ਐਨ ਸਾਈਡ ਨੂੰ ਹੋ ਗਈ ਫਿਰ ਅਸੀਂ ਵੀ ਕੱਚੀਆਂ ਸੜਕਾਂ ਵਿੱਚ ਹੀ ਹੋ ਕੇ ਵੀ ਅਸੀਂ ਅੱਗੇ ਚੱਲੇ ਗੱਡੀਆਂ ਵੀ ਸਰਕਾਰ ਦੀਆਂ ਹਥਿਆਰ ਵੀ ਸਰਕਾਰ ਦੇ ਹਾਂਜੀ ਤੇ ਗੱਡੀਆਂ ਜਿਹੜੀਆਂ ਨੇ ਤੁਸੀਂ ਮੁਕਤਸਰ ਸਾਹਿਬ ਸ਼ਹਿਰ ਵਾਲੇ ਪਾਸੇ ਨਹੀਂ ਗਏ ਹਾਂਜੀ ਤੁਸੀਂ ਪਿੰਡਾਂ ਵਿੱਚ ਦੀ ਹੋ ਗਏ ਆਸਾ ਭੁੱਟਰ ਥਾਣੀ ਹਾਂਜੀ ਜਦੋਂ ਆਸਾ ਭੁੱਟਰ 4 ਵਜੇ ਦਾ ਆਸਾ ਭੁੱਟਰ ਪਿੰਡ ਆਉਂਦਾ ਇੱਕ ਉੱਥੇ ਤੜਕੇ 4 ਵਜੇ ਹਾਂਜੀ ਜਦੋਂ ਪਿੰਡ ਵਾਲੇ ਨੂੰ ਪਤਾ ਲੱਗਾ ਵੀ ਇਹ ਸਾਨੂੰ ਆਰਮੀ ਮਾਰਨ ਵਾਸਤੇ ਆ ਰਹੀ ਆ ਉਹ ਪਿੰਡ ਦੇ ਲੋਕ ਡਰ ਗਏ ਅਸੀਂ ਜਦੋਂ ਉਹਨੇ ਦੱਸਿਆ ਵੀ ਅਸੀਂ ਇਹ ਲਾਲਗੜ੍ਹ ਜੱਟ ਬਗਾਵਤ ਕਰ ਗਏ ਸਾਡੇ ਹਰਿਮੰਦਰ ਸਾਹਿਬ ਢਾ ਦਿੱਤਾ ਸਾਡਾ ਕਾਲ ਥਾਂ ਢਾ ਦਿੱਤਾ
ਅਸੀਂ ਤਾਂ ਹਰਿਮੰਦਰ ਸਾਹਿਬ ਪ੍ਰਭੂ ਨੌਕਰੀਆਂ ਨੂੰ ਲੱਤ ਮਾਰ ਕੇ ਆਏ ਹਾਂ, ਭਵਿੱਖ ਖਤਰੇ 'ਚ ਪਾ ਕੇ ਆਏ ਹਾਂ ਦਰਬਾਰ ਸਾਹਿਬ ਦੀ ਖਾਤਰ, ਵੀ ਉੱਧਰ ਜਾ ਰਹੇ ਹਾਂ। ਜਦੋਂ ਉਹਨਾਂ ਇਹ ਗੱਲ ਦੱਸੀ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ। ਅੱਛਾ ਪਹਿਲਾਂ ਡਰ ਗਏ ਹੋ? ਪਹਿਲਾਂ ਡਰ ਗਏ ਸੀ, ਫਿਰ ਹਾਂ ਹੌਸਲੇ ਬੁਲੰਦ ਹੋ ਗਏ ਜਦੋਂ ਅਸੀਂ ਦੱਸਿਆ ਵੀ ਹਰਿਮੰਦਰ ਅਸੀਂ ਦਰਬਾਰ ਸਾਹਿਬ ਨੂੰ ਯਾਦ ਕਰਾਉਣ ਵਾਸਤੇ ਜਾ ਰਹੇ ਹਾਂ। ਉਹ ਵੀ ਸਾਡੇ ਨਾਲ, ਜਦੋਂ ਉਹ ਵੀ ਸਾਡੇ ਨਾਲ ਤਿਆਰ ਹੋ ਗਿਆ, ਅਸੀਂ ਵੀ ਤੁਹਾਡੇ ਨਾਲ ਹੀ ਜਾ ਕੇ ਮਰਨਾ। ਉਹ ਪਿੰਡ ਵਾਲੇ ਸਾਡੇ ਨਾਲ ਹੀ ਸਾਰੇ ਤਿਆਰ ਟਹਿਲੀਆਂ ਪਿੰਡ ਵਾਲੇ, ਹਾਂਜੀ ਪਿੰਡ ਵਾਲੇ, ਜਦੋਂ ਹੌਸਲਾ ਦਾ ਵੱਧ ਗਿਆ ਜਦੋਂ, ਵੀ ਅਸੀਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਹੁਣ ਸਾਡਾ ਕੰਮ ਰਹਿ ਗਿਆ, ਤੁਸੀਂ ਇੱਥੇ ਤੁਸੀਂ ਰਹੋ, ਅਸੀਂ ਤਾਂ ਅਸੀਂ ਜਾ ਕੇ ਦੇਖਦੇ ਹਾਂ, ਅਸੀਂ ਜਾ ਕੇ ਮੁਕਾਬਲਾ ਉਹਨਾਂ ਨੇ ਕਰਨਾ, ਅਸੀਂ ਆਜ਼ਾਦ ਕਰਾਉਣਾ। ਉਹ ਤਾਂ ਉੱਥੇ ਉਹ ਠਹਿਰੇ ਗਏ ਪਿੰਡ ਵਾਲੇ। ਪੂਰੀ ਇੰਝ ਕਹਿ ਲਈਏ ਸ਼ਹੀਦੀਆਂ ਦੀ ਤਿਆਰੀ ਸੀ ਤੁਹਾਡੀ? ਹਾਂਜੀ ਹਾਂਜੀ, ਪੂਰੀ ਤਿਆਰੀ ਸੀ, ਕੋਈ ਪਿੱਛੇ ਹਟਣ ਨੂੰ ਤਿਆਰ ਨਹੀਂ? ਨਹੀਂ ਨਹੀਂ, ਅਸੀਂ ਤਾਂ ਮਰਨ ਵਾਸਤੇ ਤੁਰੇ ਸੀ ਨਾ, ਤਾਂ ਵੀ ਅਸੀਂ ਤਾਂ ਬਿਲਕੁਲ ਜੀ। ਮੈਂ ਆਸਾ ਬੁੱਟਰ ਪਿੰਡ 'ਤੇ ਆਵਾਂਗਾ। ਦਰਸ਼ਕੋ, ਬੜਾ ਐਸਾ ਇਤਿਹਾਸ ਹੈ ਜਿਹਨੂੰ ਓਰਲ ਹਿਸਟਰੀ ਕਿਹਾ ਜਾਂਦਾ ਹੈ, ਜੋ ਜ਼ੁਬਾਨਾਂ 'ਤੇ ਹੈ, ਲਿਖਤਾਂ ਵਿੱਚ ਅਜੇ ਨਹੀਂ ਆਈ। ਜੇ ਲਿਖਤਾਂ ਵਿੱਚ ਆਈ ਵੀ ਹੈ, ਉਹ ਕਿਸੇ ਨੇ ਆਪਣੇ ਤਰੀਕੇ ਨਾਲ ਲਿਖੀ ਹੈ। ਪਰ ਆਹ ਜਿਹੜੀਆਂ ਸ਼ਖਸੀਅਤਾਂ, ਮੈਂ ਚਾਹਾਂਗਾ ਭਾਈ ਸਾਹਿਬ ਇਹਨਾਂ 'ਤੇ ਕੈਮਰਾ ਸਾਰੇ ਵੀਰਾਂ ਦੇ ਉੱਪਰ ਮਾਰਿਆ ਜਾਵੇ। ਇਹ ਜਿਹੜੀਆਂ ਸ਼ਖਸੀਅਤਾਂ ਨੇ ਦਰਸ਼ਕੋ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਨੂੰ ਲੱਤ ਮਾਰੀ, ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਭਵਿੱਖ ਖਤਰੇ ਵਿੱਚ ਪਾਇਆ, ਉਸ ਤੋਂ ਬਾਅਦ ਕਿਵੇਂ ਗੁਜ਼ਾਰੇ ਕੀਤੇ ਹੋਣੇ ਨੇ, ਕਿਵੇਂ ਰਿਸ਼ਤੇਦਾਰੀਆਂ ਕੋਲ ਫੜ ਦੜ ਕੇ ਵੀ ਟਾਈਮ ਸਾਰਿਆ ਹੋਣਾ, ਅਤੇ ਕਈਆਂ ਨੇ ਤਾਂ ਇੱਥੋਂ ਤੱਕ ਵੇਖਿਆ ਹੋਣਾ ਵੀ ਤੁਸੀਂ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ, ਤੁਸੀਂ ਤਾਂ ਮੂਰਖ ਹੋ, ਤੁਹਾਨੂੰ ਮਿਲਣੀਆਂ ਸੀ ਤਰੱਕੀਆਂ ਅਤੇ ਤੁਸੀਂ ਹੁਣ ਕੱਟੀਆਂ ਜੇਲ੍ਹਾਂ, ਅਤੇ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਕੇਸ ਚੱਲੇ, ਜੇਲ੍ਹਾਂ ਕੱਟੀਆਂ। ਪਰ ਇੱਕ ਸਵਾਲ ਪੈਦਾ ਹੁੰਦਾ ਵੀ ਉਸ ਸਮੇਂ ਕਿਹੜਾ ਐਸਾ ਸਪਿਰਿਟ ਸੀ ਜਿਹੜਾ ਇਹਨਾਂ ਨੂੰ ਮਜਬੂਰ ਕੀਤਾ ਵੀ ਨਹੀਂ ਮਨਾ, ਦਰਬਾਰ ਸਾਹਿਬ ਵਾਲੇ ਪਾਸੇ ਨੂੰ ਹੁਣ ਚਾਲੇ ਪਾਉਣੇ ਹੀ ਪਾਉਣੇ ਨੇ। ਔਰ ਕਮਾਲ ਦੀ ਗੱਲ, ਗੱਡੀਆਂ, ਫੌਜ ਦੀਆਂ ਵਰਦੀਆਂ, ਹਥਿਆਰ ਅਤੇ ਫੌਜ ਵੱਲੋਂ ਹੀ ਇਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਇਹਨਾਂ ਦੇ 13 ਸਿੰਘ ਜਿਹੜੇ ਨੇ ਨਾਲ ਸ਼ਹੀਦ ਹੋ ਗਏ। 9 ਸਿੱਖ ਰੈਜੀਮੈਂਟ ਦੀ ਮੈਂ ਗੱਲ ਕਰਦਾ ਵਾਂ, ਸਿੱਖ ਸ਼ਹੀਦ ਹੋ ਗਏ, 25 ਜ਼ਖਮੀ ਹੋ ਗਏ, ਅਤੇ ਉਸ ਤੋਂ ਬਾਅਦ ਪਿੰਡਾਂ ਵਿੱਚ ਦੀ ਹੁੰਦੇ ਹੋਏ ਆਸਾ ਬੁੱਟਰ ਪਿੰਡ ਦੇ ਵਿੱਚ ਪਹੁੰਚਦੇ ਨੇ। ਅਤੇ ਆਸਾ ਬੁੱਟਰ ਪਿੰਡ ਦੇ ਵਿੱਚ ਪਹਿਲਾਂ ਲੋਕ ਡਰ ਜਾਂਦੇ ਆ ਵੀ ਸਾਡੇ ਪਿੰਡ ਫੌਜ ਪੈ ਗਈ, ਸਾਨੂੰ ਮਾਰਨਗੇ। ਇਹ ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਮਾਰਨ ਲਈ ਨਹੀਂ ਆਏ, ਅਸੀਂ ਤਾਂ ਭਰਾਓ ਖੁਦ ਮਰਨ ਦੇ ਲਈ ਜਾ ਰਹੇ, ਸ਼ਹੀਦੀਆਂ ਪਾਉਣ ਦੇ ਲਈ ਜਾ ਰਹੇ ਹਾਂ। ਸਾਡੇ ਅੰਦਰ ਇੱਕ ਦਰਦ ਹੈ, ਸਾਡੇ ਅੰਦਰ ਇੱਕ ਤੜਪ ਹੈ, ਦਰਬਾਰ ਸਾਹਿਬ 'ਤੇ ਅਟੈਕ ਅਸੀਂ ਕੰਨੀ ਸੁਣਿਆ। ਅਤੇ ਇਹ ਸਾਰੇ ਵੀਰ ਉਸ ਪਾਸੇ ਤੁਰ ਪਏ, ਉਹਨਾਂ ਦੇ ਉੱਪਰ ਵੀ ਗੋਲੀਆਂ ਚਲਾਈਆਂ ਜਿਨ੍ਹਾਂ ਨੇ ਉਸ ਰਾਤ ਫੌਜੀ ਅਫਸਰਾਂ ਨੇ ਭੰਗੜੇ ਵੀ ਪਾਏ, ਨਾਚ ਕੀਤੇ, ਸ਼ਰਾਬਾਂ ਪੀਤੀਆਂ। ਅਤੇ ਵੀਰਾਂ ਨੇ ਮੈਨੂੰ ਇਸ ਤੋਂ ਪਹਿਲਾਂ ਦੱਸਿਆ, ਕਹਿੰਦੇ ਸਾਨੂੰ ਕਹਿੰਦੇ ਸੀ ਕਟਾ ਲਓ ਹੁਣ ਬਾਲ ਬੂਲ, ਕੇਸ ਕਟਾ ਲਓ, ਹੁਣ ਨਹੀਂ ਲੋੜ ਇਹਨਾਂ ਚੀਜ਼ਾਂ ਦੀ, ਕਿਉਂਕਿ ਤੁਹਾਡਾ ਭਿੰਡਰਾਂ ਵਾਲਾ ਮਾਰ ਦਿੱਤਾ। ਕਹਿੰਦੇ ਅਸੀਂ ਕੈਸਟਾਂ ਸੁਣਦੇ ਹੁੰਦੇ ਸਾਂ ਵੀ ਨਹੀਂ, ਗੱਲ ਕੌਮ ਦੀ ਕਰਦੇ ਨੇ, ਗੱਲ ਹੱਕਾਂ ਦੀ ਕਰਦੇ ਨੇ, ਗੱਲ ਭੇਦਭਾਵ ਦੀ ਨਹੀਂ ਕਰਦੇ। ਕਹਿੰਦੇ ਸਾਡੇ ਅੰਦਰ ਵੀ ਕੋਈ ਜਗ੍ਹਾ ਸੀ। ਕਹਿੰਦੇ ਉਸ ਤੋਂ ਬਾਅਦ ਅਸੀਂ ਬਗਾਵਤ ਕੀਤੀ ਫੌਜ ਦੇ ਵਿੱਚੋਂ, ਲਾਲਗੜ੍ਹ ਜੱਟਾਂ, ਮੈਂ ਫਿਰ ਬੇਨਤੀ ਕਰਦੇ ਹਾਂ, ਸ੍ਰੀ ਗੰਗਾਨਗਰ ਜ਼ਿਲ੍ਹਾ, 9 ਸਿੱਖ ਰੈਜੀਮੈਂਟ ਔਰ ਸਰਦਾਰ ਰਣਵੀਰ ਸਿੰਘ ਜੀ, ਇਹ ਸਾਰਿਆਂ ਦੇ ਨਾਲ ਅੱਪੜਦੇ ਅੱਪੜਦੇ ਆਸਾ ਬੁੱਟਰ ਪਿੰਡ ਦੇ ਵਿੱਚ ਪਹੁੰਚਦੇ ਨੇ। ਜੇ ਤੁਸੀਂ ਆਸਾ ਬੁੱਟਰ ਪਿੰਡ ਵਿੱਚ ਪਹੁੰਚੇ ਅਤੇ ਪਿੰਡਾਂ ਦਿਆਂ ਨੇ ਕਹਿਤਾ ਵੀ ਅਸੀਂ ਵੀ ਨਾਲ ਚੱਲਾਂਗੇ, ਹਾਂਜੀ, ਫਿਰ ਉਹਨਾਂ ਕੋਲ ਹਥਿਆਰ ਤਾਂ ਹੈ ਨਹੀਂ ਸੀ, ਫਿਰ ਉਹ ਕਿਵੇਂ ਲੜਾਈ ਲੜਦੇ? ਕਿ ਉਹਨਾਂ ਦੇ ਕੋਲ ਕੋਈ ਜਿਹੜੇ ਦੇਸੀ ਸਾਡੇ ਕੋਲ ਤਰੀਕੇ ਹੁੰਦੇ, ਡਾਂਗਾ ਸੋਟੇ, ਇਹ ਲੈ ਲਏ? ਉਹਨਾਂ ਨੇ ਇਹੀ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਮਰਨਾ ਮਰਨਾ ਹੀ ਆ, ਅਸੀਂ ਤੁਹਾਡੇ ਨਾਲ ਹੀ ਜਾਣਾ, ਆਸਾ ਬੁੱਟਰ ਦੇ ਲੋਕਾਂ ਨੇ। ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ, ਇੱਥੇ ਮੈਂ ਆਸਾ ਬੁੱਟਰ ਦੇ ਉਹ ਸੱਜਣੋ ਤੁਹਾਡੀ ਵੀ ਤਾਰੀਫ ਕਰਦਾ ਵਾਂ। ਠੀਕ ਹੈ, ਮੈਂ ਪਿੰਡ ਦੇ ਵਿੱਚੋਂ ਕਈ ਵਾਰ ਲੰਘੇ ਆਵਾਂ, ਮੈਨੂੰ ਚਾਹੁਣ ਵਾਲੇ ਵੀ ਹੋਣਗੇ, ਪਿਆਰ ਕਰਨ ਵਾਲੇ ਵੀ ਹੋਣਗੇ, ਪਿੰਡ ਵਿੱਚੋਂ ਲੰਘੇ ਆਵਾਂ, ਪਰ ਸਲਿਊਟ ਕਰਦਾ ਵਾਂ ਆਸਾ ਬੁੱਟਰ ਵਾਲੇ ਭਰਾਓ ਕਿ ਉਸ ਸਮੇਂ ਤੁਸੀਂ ਏਡੀ ਵੱਡੀ ਗੱਲ ਕਹਿ ਦਿੱਤੀ ਵੀ ਅਸੀਂ ਵੀ ਮਰਨ ਨੂੰ ਤਿਆਰ ਹਾਂ, ਅਤੇ ਫੌਜੀਆਂ ਨੂੰ ਕਹਿ ਦਿੱਤਾ ਵੀ ਆਓ ਅਸੀਂ ਵੀ ਤੁਹਾਡੇ ਨਾਲ ਚੱਲਦੇ ਹਾਂ। ਪਰ ਇਹ ਕਹਿੰਦੇ ਵੀ ਨਹੀਂ, ਸਾਡੀ ਇੱਕ ਟ੍ਰੇਨਿੰਗ ਆ, ਸਾਡੇ ਕੋਲ ਹਥਿਆਰ ਨੇ, ਸਾਨੂੰ ਜਾਣ ਦਿਓ, ਅਸੀਂ ਮੁਕਾਬਲਾ ਕਰਦੇ ਹਾਂ। ਅੱਛਾ, ਆਸਾ ਬੁੱਟਰ ਪਿੰਡ ਦੇ ਵਿੱਚ ਤੁਸੀਂ ਕਿੰਨੇ ਕੁ ਵਜੇ ਆਪਣੇ ਸੀ? ਤਕਰੀਬਨ 4 ਵਜੇ ਦਾ ਟਾਈਮ ਸੀਗਾ, 4 ਕੁ ਵਜੇ ਦਾ ਟਾਈਮ ਸੀ। ਹਾਂਜੀ, ਅਤੇ ਆਸਾ ਬੁੱਟਰ ਦੇ ਪਿੰਡ ਵਾਲਿਆਂ ਨੇ ਫਿਰ ਤੁਹਾਨੂੰ ਰਾਹ ਦੱਸਿਆ? ਉਹਨੇ ਸਾਨੂੰ ਰਾਹ ਦੱਸਿਆ ਵੀ ਤੁਸੀਂ ਇਹ ਰਸਤੇ 'ਤੇ ਜਾਓ, ਅੱਗੇ ਆਰਮੀ ਲੋਕੇਸ਼ਨ ਤੇ ਹੁੰਦੀ ਨਹੀਂ ਸੀ, ਹਨੇਰਾ ਸੀ। ਹਾਂਜੀ, ਹਨੇਰਾ ਸੀਗਾ, ਕਹਿੰਦੇ ਤੁਸੀਂ ਰਸਤੇ 'ਚ ਅੱਗੇ ਆਰਮੀ ਲੱਗੀ ਹੋਈ ਆ। ਅੱਛਾ, ਉਹਨੇ ਦੱਸ ਦਿੱਤਾ। ਹਾਂਜੀ, ਫਿਰ ਅਸੀਂ ਸਾਡੀ ਕਾਨਵਾਈ ਜਾਂਦੀ ਜਾਂਦੀ ਫਿਰ ਅਸੀਂ ਕੱਚੀਆਂ ਸੜਕਾਂ ਵਿੱਚ ਹੋ ਕੇ ਅੱਗੇ ਚਲੇ ਗਏ ਪਿੰਡਾਂ ਦੇ ਵਿੱਚ ਹੀ ਹੋ ਕੇ, ਸਾਨੂੰ ਇੱਕ ਬੰਦਾ ਉੱਥੇ ਮਿਲਿਆ, ਇੱਕ 72 ਸਾਲ ਦਾ। ਅੱਛਾ, ਬਜ਼ੁਰਗ। ਹਾਂਜੀ, ਉਹ ਸਾਈਕਲ 'ਤੇ ਜਾ ਰਿਹਾ ਸੀ, ਕਹਿੰਦਾ ਵੀ ਤੁਸੀਂ ਇੱਧਰ ਨਾ ਜਾਓ, ਕਿੱਧਰ ਆਰਮੀ ਲੱਗੀ ਹੋਈ ਆ, ਇਹਦੇ ਨਾਕੇ ਲੱਗੇ ਹੋਏ ਪੱਕੀਆਂ ਸੜਕਾਂ ਦੇ ਉੱਪਰ, ਤੁਸੀਂ ਇੱਧਰ ਰਾਹ 'ਤੇ ਕੱਚੀਆਂ ਸੜਕਾਂ ਵਿੱਚ ਹੀ ਤੁਸੀਂ ਹੋ ਜਾਓ। ਅਸੀਂ ਉਹ ਕੱਚੀਆਂ ਸੜਕਾਂ ਵਿੱਚ ਉਹਨਾਂ ਸਾਨੂੰ ਪਾ ਦਿੱਤਾ। ਅਸੀਂ ਅੱਗੇ ਫਰੀਦਕੋਟ ਡਿਸਟ੍ਰਿਕਟ ਆਉਂਦਾ, ਉਹਦੇ ਵਿੱਚ ਆਉਂਦਾ ਇੱਕ ਪਿੰਡ ਕੋਟ ਸੁਖੀ ਆ, ਕੋਟ ਸੁਖੀ ਆਉਂਦਾ ਜੀ। ਹਾਂਜੀ, ਉਹ ਵੀ ਸਾਨੂੰ 7 ਵਜੇ ਦੇ ਤਕਰੀਬ 6:30 ਵਜੇ 7 ਵਜੇ ਦੇ ਤਕਰੀਬ ਸਾਨੂੰ ਪਿੰਡ ਨੂੰ ਸਾਨੂੰ ਘੇਰਾ ਪਾ ਲਿਆ ਆਰਮੀ ਨੇ। ਅੱਛਾ, ਕੋਟ ਸੁਖੀ ਜਾ ਕੇ ਤੁਹਾਨੂੰ ਘੇਰਾ ਪੈ ਗਿਆ? ਹਾਂਜੀ, ਠੀਕ ਹੈ।
ਕਿਉਂਕਿ ਉੱਪਰ ਹੈਲੀਕਾਪਟਰ ਦੇਖ ਰਹੇ ਸਾਨੂੰ ਕਿ ਸਾਡੀ ਇਹਨਾਂ ਦੀ ਕਾਰਵਾਈ ਕਿੱਥੇ ਜਾ ਰਹੀ ਹੈ। ਬੱਲੇ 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 ਅੱਛਾ ਜਹਾਜ਼ਾਂ ਰਾਹੀਂ ਵੀ ਤੁਹਾਡੇ 'ਤੇ ਨਿਗਰਾਨੀ ਸੀ? ਹਾਂਜੀ ਹਾਂਜੀ, ਸਾਡੇ ਪਿੱਛੇ ਆਰਮੀ ਵੀ ਲੱਗੀ ਹੋਈ ਸੀ। ਮਗਰ ਆਰਮੀ ਲੱਗੀ ਹੈ ਉੱਤੇ ਜਹਾਜ਼ ਨੇ, ਉਹ ਫਿਰ ਉਹਨੂੰ ਅਗਲੇ ਪਾਸੇ ਵੀ ਨਾਕੇ ਲੱਗੇ ਹੋਏ ਆ। ਹਾਂਜੀ, ਉਹ ਖਬਰ ਦੇ ਰਹੇ ਸੀ ਹੈਲੀਕਾਪਟਰ ਵਾਲੇ ਕਿਤੇ ਇੱਕ ਪਲ ਦੇ ਲਈ ਵੀ, ਉਹ ਅੰਦਰ ਉਸ ਵੇਲੇ ਡੋਡਿਆ ਨਹੀਂ ਇੱਕ ਪਲ ਦੇ ਲਈ ਵੀ ਉੱਤੇ ਵੀ ਜਹਾਜ਼ ਹੈ ਅਤੇ ਅਸਲਾ ਬਰੂਦ ਉੱਤੇ ਵੀ ਹੈ, ਜਿਹੜੇ ਮਗਰ ਲੱਗੇ ਆ ਇੱਥੇ ਵੀ ਅਸਲਾ ਬਰੂਦ ਹੈ, ਹਾਂਜੀ ਅਗਲੇ ਪਾਸੇ ਜਿਹੜੇ ਨਾਕਾ ਲਾ ਕੇ ਬੈਠੇ ਆ ਉੱਥੇ ਵੀ, ਫਿਰ ਵੀ ਅੱਗੇ ਵੱਧਦੇ ਗਏ। ਅਸੀਂ ਤਾਂ ਵਧੀਗਾ ਜੀ ਅੱਗੇ, ਮਤਲਬ ਉਹਨਾਂ ਸਾਰੀ ਖਬਰ ਦਿੱਤੀ ਨਾ ਜੋ ਜਹਾਜ਼ਾਂ ਨਾਲ ਪਿੱਛੇ ਆਰਮੀ ਨਾਲ, ਵੀ ਉਹ ਸਾਡੇ ਨਾਲ ਫਿਰ ਜਦੋਂ ਅਸੀਂ ਕੋਟ ਸੁੱਕੇ ਪਿੰਡ ਚਲੇ ਗਏ, ਸਾਨੂੰ ਸਾਰਿਆਂ ਨੂੰ ਉਹਨਾਂ ਨੇ ਆਪਣੇ ਪਿੰਡ ਦੇ ਪਿੰਡ ਨੂੰ ਘੇਰਾ ਪਾ ਲਿਆ ਉਹਨਾਂ ਨੇ ਆਰਮੀ ਦੇ ਪਿੰਡ ਨੂੰ। ਹਾਂਜੀ, ਜੋ 6:30 ਮਤਲਬ 7 ਕੁ ਵਜੇ ਦਾ ਟਾਈਮ ਹੋਣਾ ਸ਼ਾਮ ਦਾ, ਜਦੋਂ 7 ਵਜੇ ਦਾ ਟਾਈਮ ਦਾ ਅਸੀਂ ਤਾਂ ਪੁਜੀਸ਼ਨਾਂ ਲੈ ਲਈਆਂ ਕੋਠੇ ਦੇ ਉੱਪਰ ਸਾਰੀ ਆਪਣਾ, ਸਾਨੂੰ ਪਤਾ ਪਿੱਛੇ ਆਰਮੀ ਸਾਡੇ ਲੱਗੀ ਹੋਈ ਆ। ਜਦੋਂ ਆਰਮੀ ਲੱਗੀ ਉਹਨਾਂ ਫਿਰ ਉਹਨਾਂ ਅਨਾਊਂਸਮੈਂਟ ਕੀਤੀ ਦੂਰੋਂ, ਜੇ ਦੂਸਰੀ ਆਰਮੀ ਸੀਗੀ ਪਿੰਡ ਵਾਲਿਆਂ ਨੂੰ, ਵੀ ਤੁਸੀਂ ਜਿਹੜੇ ਬਾਕੀ ਫੌਜੀ ਆਏ ਉੱਥੋਂ ਬਗਾਵਤ ਕਰਕੇ ਸਾਡੇ ਉਹਨਾਂ ਨੂੰ ਕਹਿੰਦਾ ਵੀ ਸਾਡੇ ਸਿਲੰਡਰ ਕਰ ਦੇਣ। ਫਿਰ ਉਹਨਾਂ ਫਿਰ ਸਾਡੇ ਕੋਲ, ਤੁਹਾਡੇ ਕੋਲ ਇਹ ਗੱਲ ਲੈ ਕੇ ਕੌਣ ਆਇਆ? ਸਾਡੇ ਕੋਲ ਸਰਪੰਚ ਆਇਆ ਸਾਡੇ ਕੋਲ ਪਿੰਡ ਦਾ, ਕੋਟ ਸੁੱਕੇ ਦਾ ਸਰਪੰਚ। ਹਾਂਜੀ ਹਾਂਜੀ, ਉਹ ਫਿਰ ਸਾਡੇ ਕੋਲ ਕੁਛ ਬੰਦੇ ਸਾਡੇ ਕੋਲ ਆਏ, ਵੀ ਉਧਰ ਆਰਮੀ ਨੇ ਆਰਡਰ ਆਇਆ ਵੀ ਤੁਸੀਂ ਕਹਿੰਦੇ ਤੁਸੀਂ ਸਿਲੰਡਰ ਕਰ ਦਿਓ, ਵੀ ਤੁਸੀਂ ਪਿੰਡ ਸਾਡਾ ਤੁਹਾਡਾ ਬਰਬਾਦ ਹੋ ਜਾਣਾ। ਉਹਨਾਂ ਨੇ ਅਸੀਂ ਉਹਨਾਂ ਨੇ ਕਹਿ ਦਿੱਤਾ ਵੀ ਸਰਪੰਚ ਨੂੰ ਵੀ ਅਸੀਂ ਸਿਲੰਡਰ ਨਹੀਂ ਕਰਨਾ, ਅਸੀਂ ਤਾਂ ਦਰਬਾਰ ਸਾਹਿਬ ਜਾਣਾ, ਅਸੀਂ ਤਾਂ ਮਰਨ ਵਾਸਤੇ ਆਏ ਇੱਥੇ। ਅਸਲਾ ਗੱਡੀਆਂ ਦੇ ਵਿੱਚ ਸੀ ਤੁਹਾਡੇ ਕੋਲ? ਸਾਡੇ ਪੂਰਾ ਅਸਲਾ ਗੱਡੀਆਂ ਦੇ ਵਿੱਚ, ਸਾਡਾ ਅਸੀਂ ਪੂਰਾ ਅਸੀਂ ਤਾਂ ਕੋਠੇ ਦੇ ਉੱਪਰ ਪੁਜੀਸ਼ਨ ਲਈ ਬੈਠੇ ਸੀਗੇ, ਸਾਨੂੰ ਪਤਾ ਆਰਮੀ ਨੇ ਸਾਨੂੰ ਘੇਰਾ ਪਾ ਲਿਆ ਪਿੰਡ ਵਾਲਿਆਂ ਨੂੰ, ਵੀ ਮੁਕਾਬਲਾ ਕਰਨਾ। ਹਾਂਜੀ, ਮੁਕਾਬਲਾ ਕਰਨਾ ਹੀ ਆ। ਫਿਰ ਉੱਥੋਂ ਉਹਨਾਂ ਨੇ ਫਿਰ ਜਿਹੜੇ ਅਗਲੇ ਪਾਸੇ ਅਫਸਰ ਸੀ ਜਿਨ੍ਹਾਂ ਦੀ ਕਮਾਂਡ ਦੇ ਵਿੱਚ ਤੁਹਾਨੂੰ ਘੇਰਾ ਪਾਇਆ ਗਿਆ, ਉਹ ਸਿੱਖ ਸੀ ਕਿ ਅਦਰ ਕਮਿਊਨਿਟੀ ਦੇ ਵਿੱਚ? ਉਹ ਸਾਨੂੰ ਉਹਨਾਂ ਪਿੰਡ ਵਾਲਿਆਂ ਦਾ ਉਹ ਸਿੱਖ ਬ੍ਰਿਗੇਡੀਅਰ ਸੀਗਾ, ਸਿੱਖ ਬ੍ਰਿਗੇਡੀਅਰ ਸੀ। ਹਾਂਜੀ ਹਾਂਜੀ, ਜਿਹੜਾ ਤੁਹਾਨੂੰ ਦਰਬਾਰ ਸਾਹਿਬ ਵਾਲੇ ਪਾਸੇ ਜਾਣ ਤੋਂ ਰੋਕਦਾ ਸੀ? ਹਾਂਜੀ ਹਾਂ, ਜਿਹੜਾ ਸਾਨੂੰ ਉਹਨਾਂ ਨੇ ਆਰਮੀ ਦੀ ਕਮਾਂਡ ਕਰ ਰਿਹਾ ਸੀ ਜਿਹੜੇ ਦੂਸਰੇ ਪਾਸੇ, ਉਹ ਸਿੱਖ ਬ੍ਰਿਗੇਡੀਅਰ ਸੀਗਾ। ਇੱਕ ਸਵਾਲ ਹੈ ਮਨ ਦੇ ਵਿੱਚ ਮੇਰੇ, ਜੇ ਤੁਹਾਡੇ ਅੰਦਰ ਦਰਦ ਆਇਆ ਵੀ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਨੌਕਰੀਆਂ ਨੂੰ ਲੱਤ ਮਾਰ ਕੇ ਤੁਸੀਂ ਤੁਰ ਪਏ, ਹਾਂਜੀ, ਅਤੇ ਜੋ ਸਿੱਖ ਬ੍ਰਿਗੇਡੀਅਰ ਸੀ ਉਹਦੇ ਅੰਦਰ ਕੋਈ ਦਰਦ ਨਹੀਂ ਸੀ ਆ ਰਿਹਾ? ਕੋਈ ਦਰਦ ਨਹੀਂ ਸੀ, ਜਿਹੜਾ ਸਾਨੂੰ ਘੇਰਾ ਆ ਕੇ, ਪਰ ਉਹਦੇ ਦਰਦ ਕੀ ਹੋਣਾ ਉਹਦੇ ਅੰਦਰ? ਕੋਈ ਦਰਦ ਨਹੀਂ ਸੀ ਉਹਦੇ ਅੰਦਰ ਕੋਈ? ਫਿਰ ਜੇ ਉਹਦੇ ਅੰਦਰ ਦਰਦ ਹੁੰਦਾ ਸਾਨੂੰ ਅੱਗੇ ਉਹਨੂੰ ਸਾਨੂੰ ਅੱਗੇ ਮੂਵ ਕਰਾਉਂਦਾ, ਸਾਨੂੰ ਜਾਓ ਅੱਗੇ, ਜਦ ਚਲੇ ਜਾਓ ਮੈਂ ਵੀ ਤੁਹਾਡੇ ਨਾਲ ਚੱਲਦਾ, ਜੇ ਉਹਦੇ ਅੰਦਰ ਦਰਦ ਹੁੰਦਾ ਤਾਂ। ਫਿਰ ਕੋਟ ਸੁੱਕੀਏ ਪਿੰਡ ਦੇ ਵਿੱਚ ਤੁਸੀਂ ਮਨਾ ਕਰ ਦਿੱਤਾ? ਹਾਂਜੀ। ਫਿਰ ਕੀ ਹੋਇਆ? ਉਹਨਾਂ ਨੇ ਫਿਰ ਅਨਾਊਂਸਮੈਂਟ ਕੀਤੀ ਪਿੰਡ ਵਾਲਿਆਂ ਨੂੰ ਵੀ ਤੁਸੀਂ ਬਾਕੀ ਫੌਜੀ ਵੀ ਸਾਡੇ ਨੇ ਸਿਲੰਡਰ ਕਰ ਦੇਣ, ਵੀ ਤੁਹਾਡਾ ਸਾਰਾ ਪਿੰਡ ਬਰਬਾਦ ਹੋ ਜਾਣਾ, ਵੀ ਤੁਸੀਂ ਵੀ ਮਾਰੇ ਜਾਓਗੇ, ਉਹਨਾਂ ਦਾ ਉਹ ਤਾਂ ਮਰੇ ਮਰੇ ਹੀ ਆ। ਬੱਲੇ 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 ਫਿਰ ਸਾਡੇ ਕੋਲ ਸਰਪੰਚ ਫੇਰ ਆਇਆ, ਪਿੰਡ ਦੇ ਲੋਕ ਸਾਡੇ ਕੋਲ ਫੇਰ ਆਏ, ਅਸੀਂ ਤਾਂ ਪੀਛੀਆਂ ਲਈਆਂ ਹੋਈਆਂ ਸੀਗੀਆਂ ਸਾਡੇ, ਮਤਲਬ ਉਹਨਾਂ ਨੂੰ ਮੁਕਾਬਲਾ ਕਰਨ ਵਾਸਤੇ ਤਿਆਰ ਸੀਗੇ। ਉਹਨਾਂ ਨੇ ਫਿਰ ਅਸੀਂ ਉਹਨਾਂ ਦੇ ਕਹਿਣ ਦੇ ਉੱਪਰ, ਸਰਪੰਚ ਦੇ ਕਹਿਣ ਦੇ ਉੱਪਰ, ਪਿੰਡ ਦੇ ਪਿੰਡ ਬੰਦੇ ਦੇ ਕਹਿਣ ਦੇ ਉੱਪਰ ਅਸੀਂ ਉਹਨਾਂ ਨੂੰ ਫਿਰ ਸਾਨੂੰ ਹਥਿਆਰ ਰੱਖਣ ਕਹਿ ਦਿੱਤਾ ਵੀ ਪਿੰਡ ਬਰਬਾਦ ਹੋ ਜਾਣਾ, ਪਿੰਡ ਬਰਬਾਦ ਹੋਈ ਹਥਿਆਰ ਸਾਨੂੰ ਰੱਖਣੇ ਪੈਣੇ ਆ। ਫਿਰ ਜੋ ਹਥਿਆਰ ਰੱਖ ਕੇ ਉੱਥੇ ਸਾਡੀਆਂ ਗੱਡੀਆਂ ਉਹਨਾਂ ਨੇ ਅੰਡਰ ਆਪਣੇ ਕਰ ਲਈਆਂ, ਸਾਨੂੰ ਮਿਲਟਰੀ ਦੰਡ ਸਾਨੂੰ ਵੀ ਅੰਡਰ ਅਰੈਸਟ ਕਰ ਲਿਆ ਉਹਨਾਂ ਨੇ, ਸਾਨੂੰ ਆਪਣੀਆਂ ਗੱਡੀਆਂ ਦੇ ਵਿੱਚ ਬਿਠਾ ਕੇ ਸਾਨੂੰ ਸੂਰਤਗੜ੍ਹ ਲੈ ਗਿਆ ਰਾਜਸਥਾਨ ਦੇ ਵਿੱਚ। ਅੱਛਾ, ਪਹਿਲਾਂ ਤਾਂ ਤੁਸੀਂ ਗੰਗਾਨਗਰ ਤੋਂ ਵੀ ਅੱਗੇ ਲਾਲਗੜ੍ਹ ਜੱਟਾਂ ਤੋਂ ਹਾਂਜੀ ਬਗਾਵਤ ਕੀਤੀ, ਆਉਂਦੇ ਆਉਂਦੇ ਤੁਸੀਂ ਅਬੋਹਰ ਲੰਘੇ, ਮਲੋਟ ਲੰਘੇ, ਮੁਕਤਸਰ ਸਾਹਿਬ ਲੰਘੇ ਅਤੇ ਫਰੀਦਕੋਟ ਦੇ ਪਿੰਡ ਕੋਟ ਸੁਖੀਆ ਦੇ ਵਿੱਚ ਆ ਕੇ ਹਾਂਜੀ ਤੁਸੀਂ ਇੱਥੋਂ ਆਪਣੇ ਹਥਿਆਰ ਜਿਹੜੇ ਨੇ ਛੱਡ ਦਿੱਤੇ, ਸਰੈਂਡਰ ਕਰ ਦਿੱਤਾ। ਹਾਂਜੀ, ਫਿਰ ਤੁਹਾਨੂੰ ਗੱਡੀਆਂ 'ਚ ਬਿਠਾ ਕੇ ਕਿੱਥੇ ਲੈ ਗਏ? ਸੂਰਤਗੜ੍ਹ। ਅੱਛਾ, ਰਾਜਸਥਾਨ 'ਚ ਫਿਰ ਲੈ ਗਏ? ਹਾਂਜੀ ਹਾਂਜੀ, ਹਾਂ। ਉੱਥੋਂ ਪਹਿਲੇ ਉਹਨਾਂ ਨੇ ਜਿਹੜੇ ਬੈਰਕਾਂ ਖਾਲੀ ਕਰਾ ਕੇ ਉਹਨਾਂ ਪਹਿਲੇ ਆਲੇ ਦੁਆਲੇ ਤਾਰਾਂ ਬਲੀਆਂ ਹੋਈਆਂ ਸੀਗੀਆਂ, ਕੰਡੇ ਵਾਲੀਆਂ ਤਾਰਾਂ, ਚੌਂ ਪਾਸੀ ਉਹਨਾਂ ਨੇ ਟਾਵਰ ਲਾ ਤੇ ਲਾਈਟਾਂ ਵਾਲੇ, ਅੰਦਰ ਨੂੰ ਲਾਈਟਾਂ ਮਾਰਨ ਵਾਸਤੇ, ਸਾਡੀ ਨਿਗਰਾਨੀ ਕਰਨ ਵਾਸਤੇ ਉਹਨਾਂ ਨੇ ਸਕਿਉਰਟੀ ਵਾਸਤੇ। ਅੱਛਾ, ਹਾਂਜੀ, ਫਿਰ ਉਹ ਤੋਂ ਬਾਅਦ ਫਿਰ ਜਿੱਦਾਂ ਜਿਹੜੇ ਮੇਨ ਬੰਦੇ ਸੀਗੇ, ਜਿੱਦਾਂ ਜਿਹਨੇ ਕੁਆਟਰ ਗਾਰਡ ਡਿਊਟੀ ਜਾਂ ਗਾਰਡ ਦਾ ਸੀ, ਗਾਰਡਾਂ ਵਾਲੇ ਜਿਹੜੇ ਮੇਨ ਡਿਊਟੀ ਸੀ ਜਾਂ ਹੌਲਦਾਰ ਸੀਗੇ, ਉਹਨਾਂ ਨੂੰ ਫਿਰ ਸੈੱਲ ਬਣਾ ਕੇ ਨਾ 6x10 ਦਾ ਕਮਰੇ ਬਣਾ ਕੇ, ਟੀਨਾਂ ਦੇ ਲੋਹੇ ਦੀਆਂ ਦੇ, ਉਹਨਾਂ ਨੇ ਇਕੱਲੇ ਉਹਨਾਂ ਦੇ ਵਿੱਚ ਰੱਖਿਆ ਗਿਆ। ਠੀਕ ਹੈ, ਫਿਰ ਇੱਕ ਦਿੱਲੀਓਂ ਟੀਪ ਆਈ ਪੁੱਛ ਗਿੱਛ ਕਰਨ ਵਾਸਤੇ, ਗਰਮੀ ਬਹੁਤ ਜ਼ਿਆਦਾ ਸੀ ਉਹਨਾਂ ਦਿਨਾਂ, ਉਹਨੇ ਵੀ ਗਰਮੀ ਜੂਨ ਦਾ ਪੀਂਦਾ ਸੀ, ਉਹ ਟੀਨਾਂ ਵੀ ਤਪਦੀਆਂ ਸੀ, ਉਹ ਥੱਲੇ ਰੇਤਾ ਵੀ ਤਪਦਾ ਸੀ। ਅੱਛਾ, ਰੇਤਾ ਵੀ ਤਪਦਾ ਸੀ, ਟੀਨ ਵੀ ਤਪਦੀ ਸੀ, ਉਹਦੇ ਵਿੱਚ ਰੱਖਿਆ ਉਹਦੇ ਵਿੱਚ ਜਿਹੜਾ 6x6 ਦਾ ਸੀਗਾ ਨਾ ਕਮਰਾ ਬਣਾਇਆ, ਸੈੱਲ ਬਣਾਏ ਸੀਗੇ, ਉਹਨੇ ਸਾਈਡ ਦੇ ਉੱਪਰ ਖੱਡਾ ਪੁੱਟਿਆ ਹੁੰਦਾ ਸੀ ਟੋਲਟ ਕਰਨ ਵਾਸਤੇ, ਅਤੇ ਟੋਲਟ ਦੇ ਪਿਸ਼ਾਬ ਤੁਸੀਂ ਅੰਦਰ ਹੀ ਕਰਨਾ। ਅੱਛਾ, ਉਸੇ 6x6 ਦੇ ਵਿੱਚ? ਹਾਂਜੀ, ਉਹਦੇ ਵਿੱਚ ਟੋਆ ਪੱਟਿਆ, 6x6 ਫੁੱਟ। ਹਾਂਜੀ, ਉਹਦੇ ਵਿੱਚ ਸਾਈਡ ਤੇ ਟੋਆ ਸੀਗਾ, ਉੱਤੇ ਟੀਨ ਤਪਦੀ ਪਈ ਹੈ, ਹੇਠਾਂ ਰੇਤਾ ਤਪਦਾ ਪਿਆ, ਉੱਥੇ ਟੋਆ ਪੁੱਟਿਆ ਵੀ। ਹਾਂਜੀ ਹਾਂਜੀ, ਵਾਸ਼ਰੂਮ ਟੋਇਲਟ ਉੱਥੇ ਹੀ ਜਾਣਾ, ਉੱਥੇ ਅੰਦਰ ਹੀ ਜਾਣਾ। ਹਾਂ, ਉਹਨਾਂ ਨੇ ਸਾਨੂੰ ਜਿੱਦਾਂ ਪੁੱਛ ਗਿੱਛ ਟੀਮ ਆਈ ਦਿੱਲੀ ਤੋਂ
ਜਦੋਂ ਮੈਨੂੰ ਲੈ ਗਿਆ ਕਹਿੰਦੇ ਉੱਥੋਂ ਦੇ ਕਰਦੇ ਰਹੇ ਜਾਂ ਕੋਈ ਸਪੈਸ਼ਲ ਟੀਮ ਆਈ ਸੀ ਦਿੱਲੀ ਤੋਂ? ਅੱਛਾ, ਦਿੱਲੀ ਤੋਂ ਸਪੈਸ਼ਲ ਟੀਮ ਆਈ? ਹਾਂਜੀ, ਪੁੱਛੇ ਜੀ ਗੱਲਬਾਤ 'ਤੇ। ਜਦੋਂ ਫਿਰ ਮੈਨੂੰ ਲੈ ਕੇ ਗਿਆ, ਜਿੱਦਾਂ ਫਿਰ ਉਹਨਾਂ ਨੇ ਮੇਰੇ ਕੋਲ ਪੁੱਛਿਆ ਵੀ ਤੂੰ ਕੁਆਟਰ ਗਾਰਡ ਦਾ ਗਾਰਡ ਕਮਾਂਡਰ ਸੀਗਾ, ਤੂੰ ਹਥਿਆਰ ਕਿੱਦਾਂ ਦੇ ਤੇ? ਮੈਂ ਕਿਹਾ ਜੀ ਤੁਸੀਂ ਸਾਡੇ ਦਰਬਾਰ ਸਾਹਿਬ ਦੇ ਸਾਨੂੰ ਸਾਡਾ ਕਾਲ ਦਾ ਢਾਹ ਢੇਰੀ ਕਰ ਦਿੱਤਾ ਗਿਆ, ਸਾਡੇ ਹਰਿਮੰਦਰ ਸਾਹਿਬ ਨੂੰ ਗੋਲੀਆਂ ਮਾਰੀਆਂ ਗਈਆਂ ਵੀ ਸਾਨੂੰ ਹਥਿਆਰ ਦੇਣੇ ਜਾਇਜ਼ ਸੀਗੇ। ਇਹ ਬਿਆਨ ਦਿੱਤਾ ਤੁਸੀਂ? ਹਾਂਜੀ ਹਾਂਜੀ। ਕੋਈ ਡਰ ਨਹੀਂ ਆਇਆ? ਨਹੀਂ, ਕੋਈ ਡਰ ਨਹੀਂ ਆਇਆ। ਤੁਹਾਨੂੰ ਲੱਗਦਾ ਸੀ ਵੀ ਉੱਥੇ ਵੀ ਤੁਹਾਨੂੰ ਗੋਲੀ ਮਾਰ ਸਕਦੇ? ਨਹੀਂ, ਗੋਲੀ ਤਾਂ ਪਹਿਲੀ ਸਾਡੇ ਤਾਂ ਪਹਿਲੀ ਅਸੀਂ ਤਾਂ ਗੋਲੀ ਖਾ ਕੇ ਆਏ ਸੀ, ਪਹਿਲਾਂ ਤੁਰੇ ਸੀਗੇ। ਇਹਦਾ ਮਤਲਬ ਧਰਮੀ ਫੌਜੀ ਅਖਵਾਉਣਾ ਬਹੁਤ ਔਖਾ ਕੰਮ ਹੈ, ਐਡਾ ਸੌਖਾ ਨਹੀਂ ਵੀ ਜਿਵੇਂ ਪਿਛਲੇ ਕੁਛ ਸਮੇਂ ਦੇ ਵਿੱਚ ਕੁਛ ਲੋਕਾਂ ਨੂੰ ਧਰਮੀ ਫੌਜੀ ਐਵੇਂ ਵੀ ਬਣਾ ਦਿੱਤਾ ਗਿਆ। ਪਰ ਚਲੋ, ਖੈਰ ਇਹ ਮੁੱਦਾ ਮੈਂ ਬਾਅਦ ਵਿੱਚ ਲੈਂਦਾ ਵਾਂ। ਹਾਂਜੀ। ਅੱਛਾ, ਉੱਥੇ ਬਿਆਨ ਤੁਸੀਂ ਸਿਰਫ ਇਹ ਦਿੱਤਾ ਵੀ ਮੇਰਾ ਦੇਣਾ ਫਰਜ਼ ਸੀ? ਹਾਂ, ਉਹਨਾਂ ਨੇ ਇਹ ਵੀ ਮੈਨੂੰ ਕਿਹਾ ਵੀ ਤੁਸੀਂ ਸੰਤਾਂ ਨੇ ਤੁਹਾਨੂੰ ਪੈਸੇ ਦੇ ਨਹੀਂ ਦਿੱਤੇ? ਹਾਂ। ਮੈਂ ਕਿਹਾ ਸੰਤਾਂ ਨੂੰ ਮੈਂ ਨਿੱਜੀ ਤੌਰ 'ਤੇ ਨਹੀਂ ਜਾਣਦਾ, ਪਰ ਇੰਨਾ ਸੀਗਾ ਵੀ ਅਸੀਂ BBC ਲੰਡਨ ਤੋਂ ਖਬਰ ਸੁਣੀ ਆ ਵੀ ਦਰਬਾਰ ਸਾਡਾ ਕਾਲ ਠਾਕਰ ਢਾਹ ਢੇਰੀ ਕਰਦਾ ਕੀਤਾ ਗਿਆ ਅਤੇ ਹਰਿਮੰਦਰ ਸਾਹਿਬ ਨੂੰ ਗੋਲੀਆਂ ਮਾਰੀਆਂ ਗਈਆਂ। ਸਹੀ, ਆਪਣੇ ਸੰਤ ਜੈਲ ਸਿੰਘ ਭੰਡਰਾਵਾਲ ਸ਼ਹੀਦ ਹੋ ਗਏ, ਜਨਰਲ ਸਰਬੈਗ ਸਿੰਘ ਸ਼ਹੀਦ ਹੋ ਗਏ, ਭਾਈ ਰਮੀਕ ਸਿੰਘ ਦੀ ਸ਼ਹੀਦ ਹੋ, ਇਹਨੇ ਲਾਸ਼ਾਂ ਕਾਲ ਠਾਕਰ ਦੇ ਅੱਗੇ ਉਹਦੀ ਮਿਲੀਆਂ। ਅਤੇ ਅਸੀਂ ਤਾਂ ਮੈਂ ਖਬਰ ਸੁਣੀ BBC ਲੰਡਨ ਤੋਂ, ਅਸੀਂ ਤਾਂ ਸਾਡਾ ਮੈਂ ਅਸੀਂ ਧਰਮ ਦੀ ਕਸਮ ਖਾਧੀ ਆ, ਤੁਸੀਂ ਉਸੇ ਧਰਮ ਦੇ ਸਾਡੇ ਤੁਸੀਂ ਅਟੈਕ ਕਰ ਦਿਓ ਵੀ ਸਾਡਾ ਜਿਹੜਾ ਹਥਿਆਰ ਦੇਣੇ ਜਾਇਜ਼ ਸੀਗਾ। ਮੈਂ ਤਾਂ ਅਸੀਂ ਤਾਂ ਪਹਿਲੀ ਤਿਆਰ ਸੀ ਜਾਣ ਨੂੰ ਵੀ ਸਾਡੇ ਜਦੋਂ ਪਲਟਣ ਆ ਗਏ ਹਥਿਆਰ ਦੇਈਏ ਤਾਂ ਅਸੀਂ ਵੀ ਨਾਲ ਚੱਲੀਏ ਦਰਬਾਰ ਸਾਹਿਬ ਨੂੰ ਬਚਾਈਏ ਜਾ ਕੇ। ਜੀ, ਅੱਛਾ, ਬਿਆਨ ਤੁਸੀਂ ਦਿੱਤੇ, ਔਰ ਬਿਆਨ ਸਾਰਿਆਂ ਦੇ ਲਏ ਗਏ ਜਿੰਨੇ ਹੈਗੇ ਸੀ? ਇਹ ਮੇਰੇ ਨਾਲ ਦੇ ਦੋ ਤਿੰਨ ਜਵਾਨ ਮੇਰੇ ਕੋਲ ਬੈਠੇ ਆ, ਇਹਨਾਂ ਦੇ ਵੀ ਇਹ ਵੀ ਬਿਆਨ ਸਰ ਇੱਕੋ ਸੀ ਸਾਰਿਆਂ ਦੇ। ਅੱਛਾ, ਜਿਹੜੇ ਹੁਣ ਮੈਂ ਚਾਹਾਂਗਾ ਕੈਮਰਾ, ਅੱਛਾ ਇਹ ਜਿਹੜੇ ਜਵਾਨ ਬੈਠੇ ਆ ਇਹਨਾਂ ਦੇ ਵੀ ਜਿਹੜੇ ਬਿਆਨ ਲਏ ਗਏ, ਇਹਨਾਂ ਨੇ ਡਿਟੋ ਤੁਹਾਡੇ ਵਾਲੇ ਬਿਆਨ ਦਿੱਤੇ ਵੀ ਸਾਡਾ ਜਾਣਾ ਫਰਜ਼ ਸੀ? ਹਾਂਜੀ ਹਾਂਜੀ, ਇਹ ਉਸੇ ਧਰਮ ਦੀ ਕਸਮ ਖਾਧੀ ਸੀ। ਜਿਹੜੇ ਤੁਹਾਡੇ ਨਾਲ ਗੱਲਬਾਤ ਕਰਦੇ ਸੀ, ਹਾਂਜੀ, ਉਹਨਾਂ ਦਾ ਤੁਹਾਡੇ ਪ੍ਰਤੀ ਨਜ਼ਰੀਆ, ਤੁਹਾਡੇ ਨਾਲ ਜਿਹੜਾ ਪੇਸ਼ ਆਉਣ ਦਾ ਢੰਗ ਥੋੜਾ ਕਰਖਤ ਸੀ ਕਿ ਨਰਮ ਸੀ? ਨਹੀਂ, ਥੋੜਾ ਨਰਮ ਸੀ, ਉਹ ਪਿਆਰ ਨਾਲ ਪੁੱਛਦੇ ਵੀ ਸਾਨੂੰ ਕੁਛ ਅਸਲੀਅਤ ਦੱਸਣ, ਬਿਨਾਂ ਕਿਸੇ ਕੋਈ ਪੈਸੇ ਤਾਂ ਨਹੀਂ ਲਿਆ ਸੰਤਾਂ ਕੋਲ, ਕਿਸੇ ਕੋਲ ਕੁਛ ਨਹੀਂ ਲਿਆ, ਇੱਦਾਂ ਨਹੀਂ ਸੀ ਕਿ ਦਾਸ ਜੋ ਸਾਡੇ ਤੋਂ ਧਰਮ 'ਤੇ ਅਟੈਕ ਕੀਤਾ, ਅਸੀਂ BBC ਤੋਂ ਖਬਰ ਸੁਣੀ ਆ ਵੀ ਸਾਡਾ ਕਾਲ ਤਾਂ ਹਟਾ ਦਿੱਤਾ ਸਾਨੂੰ। ਸੱਚ ਦੱਸ ਦਿੱਤਾ? ਹਾਂਜੀ, ਸੱਚ ਸੱਚ ਦੱਸ ਦਿੱਤਾ। ਖਬਰ BBC ਤੋਂ ਲੜੀ, ਉਹ ਤਾਂ ਸਾਨੂੰ ਪਤਾ ਨਹੀਂ ਸੀ ਲੱਗਿਆ ਕਿਸੇ ਚੀਜ਼ ਦਾ। ਫਿਰ ਉਸ ਤੋਂ ਬਾਅਦ? ਉਸ ਤੋਂ ਬਾਅਦ ਵੀ ਸਾਨੂੰ ਅਸੀਂ ਜਿੱਦਾਂ ਫਿਰ ਪੁੱਛੇ ਕਰਨ ਤੋਂ ਬਾਅਦ ਵੀ ਸਾਨੂੰ ਇਹਨਾਂ ਸਾਰਿਆਂ ਪੁੱਛੇ ਕਰਨ ਦੇ ਬਾਅਦ ਸਾਨੂੰ ਵੀ ਟੀਨਾਂ ਦੇ ਵਿੱਚੋਂ ਸਾਨੂੰ ਬਾਹਰ ਕੱਢਿਆ ਗਿਆ, ਪੁੱਛੇ 'ਚ ਹੋ ਗਈ, ਉਹਨੂੰ ਵੀ ਸਾਨੂੰ ਪਾਣੀ ਦਾ ਟੈਂਕਰ ਲਿਆ ਕੇ ਦਿੱਤਾ ਗਿਆ ਵੀ ਅਸੀਂ ਨਹਾਉਂਦੇ ਧੋਂਦੇ ਰਹੇ ਉਹਨਾਂ ਦਾ, ਸਾਡਾ ਇਸ਼ਨਾਨ ਪਾਣੀ ਕੀਤਾ। 12-13 ਮਹੀਨੇ ਮਤਲਬ ਸਾਡਾ ਕੋਰਟ ਜਨਰਲ ਕੇਸ ਚੱਲਿਆ, ਸਾਡਾ ਕਿਤੇ ਹੋਰ ਜੂਨ ਦੂਰ ਲਿਜਾ ਕੇ ਸਾਡਾ ਮਤਲਬ ਉਹਨਾਂ ਸਾਡੇ ਕੋਲ ਸਾਡਾ ਕੋਰਟ ਬਿਠਾ ਲਈ ਗਿਆ ਇੱਕ ਆਰਮੀ ਦੇ ਵਿੱਚ, ਉਹਨਾਂ ਦੇ ਕੋਰਟ ਦੇ ਵੀ ਅਫਸਰ ਉਹਨਾਂ ਦੇ ਆਪਣੇ ਸੀਗੇ, ਉਹਨਾਂ ਦੇ ਜੱਜ ਵੀ ਆਪਣੇ ਸੀਗੇ ਜੀ, ਅਤੇ ਉਹਨਾਂ ਨੇ ਸਾਨੂੰ ਫਿਰ 12-13 ਮਹੀਨਿਆਂ ਬਾਅਦ ਸਾਨੂੰ ਸਜ਼ਾ ਸੁਣਾਈ। ਮੈਨੂੰ 14 ਸਾਲ ਸਜ਼ਾ, ਮੇਰੇ ਜਵਾਨਾਂ ਨੂੰ 14 ਸਾਲ ਸਜ਼ਾ, ਹਾਂਜੀ ਤੁਹਾਨੂੰ ਸੁਣਾਈ ਗਈ? ਹਾਂਜੀ, ਮੇਰਾ 2SC ਬੈਠਾ ਕੁਲਦੀਪ ਸਿੰਘ, ਇਹਨੂੰ ਮੈਨੂੰ 12 ਸਾਲ ਦੀ ਸਜ਼ਾ ਸੁਣਾਈ ਗਈ। ਅੱਛਾ, ਇਹ ਜਿਹੜੇ ਕੁਲਦੀਪ ਸਿੰਘ ਨੀਲੀ ਦਸਤਾਰ ਵਾਲੇ? ਹਾਂਜੀ, ਨੀਲੀ ਦਸਤਾਰ ਵਾਲੇ। ਅੱਛਾ, ਆ ਪ੍ਰਗਟ ਸਿੰਘ ਬੈਠਾ, ਹਾਂਜੀ, ਇਹਨੂੰ 10 ਸਾਲ ਦੀ ਸਜ਼ਾ ਸੁਣਾਈ ਗਈ, ਇਹਨਾਂ ਨੂੰ 10 ਸਾਲ ਦੀ ਸਜ਼ਾ। ਹਾਂਜੀ, ਓਕੇ, ਜਦੋਂ ਸਜ਼ਾ ਜਿਹੜੀ ਸਜ਼ਾ ਆ, ਇੱਕ ਤਾਂ ਨੌਕਰੀ ਛੱਡੀ ਉੱਤੋਂ ਸਜ਼ਾ, ਉਸ ਵੇਲੇ ਰਿਸ਼ਤੇਦਾਰਾਂ ਦਾ ਤੁਹਾਡੇ ਪ੍ਰਤੀ ਕੀ ਨਜ਼ਰੀਆ ਸੀ? ਕਿਸੇ ਨੇ ਕਿਹਾ ਨਹੀਂ ਵੀ ਰਣਬੀਰ ਸਿੰਘ ਮੱਤ ਮਾਰੀ ਗਈ ਸੀ, ਕਿਹੜੇ ਚੱਕਰ ਦੇ ਵਿੱਚ ਪੈ ਗਿਆ, ਨੌਕਰੀ ਕਰਦੇ ਸਾਂ ਆਪਾਂ, ਤਰੱਕੀਆਂ ਲੈਂਦੇ ਆਪਾਂ, ਅੱਗੇ ਜਾਂਦੇ? ਸਾਡੇ ਘਰਦਿਆਂ ਨੇ ਕੁਛ ਨਹੀਂ ਕਿਹਾ, ਕਹਿੰਦੇ ਜੋ ਕੀਤਾ ਉਹ ਅਕਾਲ ਤਖ਼ਤ ਉਹਦੇ ਹੁਕਮ ਨਾਲੇ ਹੋਇਆ ਸਭ ਕੁਛ। ਗੁਰੂ ਰਾਮਦਾਸ ਜੀ ਉਹਨਾਂ ਨੇ ਸਾਨੂੰ ਬੁਲਾਇਆ, ਗੁਰੂ ਰਾਮਦਾਸ ਨੇ ਤੁਹਾਡੀ ਸੇਵਾ ਉਹਨਾਂ ਨੇ ਲੈ ਲਈ, ਜਿਹਨੀ ਸੇਵਾ ਉਹਨਾਂ ਲੈਣੀ ਸੀ ਸਾਡੇ ਕੋਲ ਤੁਹਾਡੇ ਕੋਲ ਲੈ ਲਈ, ਵਾਜਿਬ, ਅਸੀਂ ਕੁਛ ਨਹੀਂ ਕੀਤਾ, ਗੁਰੂ ਰਾਮਦਾਸ ਨੇ ਸਾਡੇ ਹੁਕਮ ਕੀਤਾ ਸੀ, ਉੱਧਰ ਉੱਧਰ ਗਏ ਹਾਂ, ਅਸੀਂ ਕੌਣ ਹੁੰਦੇ ਕਰਨ ਵਾਲੇ? ਫਿਰ ਕੇਸ ਕਿਹਨਾਂ ਨੇ ਲੜਿਆ ਤੁਹਾਡਾ? ਸਾਡਾ ਕੇਸ ਗਿੰਦ ਕੁਲਵੰਤ ਸਿੰਘ ਗਿੱਲ ਨਾਲ ਲਿਖਿਆ, ਚੰਡੀਗੜ੍ਹ ਵਾਲੇ ਨੇ। ਉਹ ਅੱਜ ਕੱਲ੍ਹ ਹੈਗੇ ਆ? ਨਹੀਂ, ਮਰ ਗਿਆ ਉਹ, ਅਕਾਲ ਚਲਾਣਾ। ਹਾਂਜੀ, ਅਕਾਲ ਚਲਾਣਾ ਕਰ। ਬੜੀ ਨੇਕ ਨੀਤੀ ਨਾਲ ਲੜਿਆ ਤੁਹਾਡਾ ਕੇਸ? ਹਾਂਜੀ ਹਾਂਜੀ ਹਾਂਜੀ, ਉਹ ਸ਼੍ਰੋਮਣੀ ਕਮੇਟੀ ਨਾਲ ਆਧਾਰਿਤ ਕੀਤਾ ਗਿਆ ਸੀ ਕੁਲਵੰਤ ਸਿੰਘ ਗਿੱਲ। ਹਾਂਜੀ, ਅਤੇ ਸ਼੍ਰੋਮਣੀ ਕਮੇਟੀ ਨੇ ਉਹ ਵਕੀਲ ਦਿੱਤੇ ਸੀ? ਹਾਂ, ਦਿੱਤੇ ਸੀ। ਉਹਨਾਂ ਨੇ ਤੁਹਾਡਾ ਕੇਸ ਲੜਿਆ? ਹਾਂਜੀ ਹਾਂਜੀ ਹਾਂਜੀ। ਫਿਰ 14 ਸਾਲ ਸਜ਼ਾ ਭੁਗਤੀ? 14 ਸਜ਼ਾ ਸਾਨੂੰ ਫਿਰ ਸਜ਼ਾਵਾਂ ਜਿਹੜੀਆਂ ਉਹ ਜਿਹੜੀਆਂ ਆਪਣੇ ਦਿੱਲੀ ਦੇ ਵਿੱਚ ਨਾ ਇਹਨਾਂ ਜਾਣਨਾ ਕਰਨਾ ਦੀ ਇਹਨਾਂ ਦੀ ਮੀਟਿੰਗ ਹੁੰਦੀ ਸੀਗੀ ਵੀ ਜਿਹੜੇ ਇਹਨਾਂ ਨੇ ਬਗਾਵਤ ਕੀਤੀ ਆ, ਇਹਨਾਂ ਦਾ ਧਰਮ ਦੀ ਕਸਮ ਖਾਧੀ ਸੀ ਤਾਂ ਇਹਨਾਂ ਨੇ ਬਗਾਵਤ ਕੀਤੀ ਆ, ਕਸੂਰ ਉਹਨਾਂ ਦਾ ਵੀ ਹੈਗਾ ਉਹਨਾਂ ਹੀ, ਕਸੂਰ ਉਹਨਾਂ ਦਾ ਪਹਿਲਾਂ ਸੀਗਾ, ਤੁਸੀਂ ਨਾ ਕਰ ਸਾਡੇ ਉਹਨਾਂ ਦੇ ਹਰਿਮੰਦਰ ਸਾਹਿਬ ਅਟੈਕ ਕਰਦੇ ਨਾ ਭੱਜਦੇ ਉੱਥੋਂ, ਉਹਨਾਂ ਦੀਆਂ ਸਜ਼ਾਵਾਂ ਵੀ ਸਾਡੀਆਂ ਜਿਹੜੀਆਂ ਜਿਹੜੀਆਂ 14 ਸਾਲ ਦੀਆਂ ਅੱਧੀਆਂ ਕਰ ਦਿੱਤੀਆਂ। ਅੱਛਾ, ਸਜ਼ਾ ਭੁਗਤੀਆਂ 7 ਸਾਲ ਭੁਗਤੀ ਫਿਰ ਵੀ? ਹਾਂ, 6.5-7 ਸਾਲ ਭੁਗਤੀ ਸਜ਼ਾ। ਮੈਂ ਆਹ ਜਿਹੜੇ ਕੁਛ ਡਾਕੂਮੈਂਟਸ ਨੇ ਇਹ ਜਾਣਨਾ ਚਾਹੁੰਦਾ ਵਾਂ, ਆਹ ਜਿਹੜਾ ਡਾਕੂਮੈਂਟ ਹੈ, ਹਾਂਜੀ, ਇਹਦੇ 'ਤੇ ਮੇਰੇ ਖਿਆਲ ਦੇ ਵਿੱਚ 33
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇਜਾ ਸਿੰਘ ਸਮੁੰਦਰੀ ਹਾਲ ਇਹ 23/9/99 ਦੀ ਚਿੱਠੀ ਇਹਦੇ ਵਿੱਚ ਲਿਖਿਆ ਪ੍ਰਯੋਜਨ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਧਰਮੀ ਫੌਜੀਆਂ ਦੇ ਵੇਰਵੇ ਭੇਜਣ ਬਾਰੇ ਇਹ ਸ਼੍ਰੋਮਣੀ ਕਮੇਟੀ ਨੇ ਤੁਹਾਨੂੰ ਪੁੱਛਿਆ ਵੀ ਸ਼੍ਰੀ ਮਾਨ ਜੀ ਸ਼੍ਰੋਮਣੀ ਕਮੇਟੀ ਨੇ ਸਜ਼ਾ ਕੱਟ ਰਹੇ ਧਰਮੀ ਫੌਜੀਆਂ ਦੇ ਪਰਿਵਾਰਾਂ ਨੂੰ ਮਾਸਿਕ ਸਹਾਇਤਾ ਦੇਣ ਦਾ ਫੈਸਲਾ ਕੀਤਾ ਹੈ ਸੋ ਆਪ ਜੀ ਨੇ ਆਪ ਦੇ ਨਾਲ ਇਸ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਧਰਮੀ ਫੌਜੀ ਵੀਰਾਂ ਦੇ ਲਿਖੇ ਵੇਰਵੇ ਤੁਰੰਤ ਹੀ ਦਫ਼ਤਰ ਲੀਗਲ ਸੈੱਲ ਸ਼੍ਰੋਮਣੀ ਕਮੇਟੀ ਨੂੰ ਭੇਜਣ ਦੀ ਖੇਚਲ ਕਰਨੀ ਇਹਦੇ ਵਿੱਚ ਲਿਖਿਆ ਹੈ ਵੀ ਤੁਹਾਨੂੰ ਕਿਹੜੀ ਤਰੀਕ ਨੂੰ ਸਜ਼ਾ ਹੋਈ ਕਿੰਨੀ ਸਜ਼ਾ ਹੋਈ ਕਿੰਨੀ ਸਜ਼ਾ ਮਾਫ ਹੋ ਗਈ ਕਿੰਨੀ ਸਜ਼ਾ ਬਾਕੀ ਹੈ ਮਿਲਣ ਵਾਲੀ ਸਹਾਇਤਾ ਪਰਿਵਾਰ ਦੇ ਜਿਸ ਮੈਂਬਰ ਨੂੰ ਦਵਾਉਣਾ ਚਾਹੁੰਦੇ ਹੋ ਉਹਦਾ ਨਾਮ ਅਤੇ ਐਡਰੈਸ ਭੇਜਿਆ ਜਾਵੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਤੁਸੀਂ ਉਦੋਂ ਫਿਰ ਇਸ ਹਿਸਾਬ ਨਾਲ ਜੇ 7 ਸਾਲ ਸਜ਼ਾ ਭੁਗਤੀ ਹੈ ਉਦੋਂ ਤੁਸੀਂ ਜੇਲ੍ਹ ਵਿੱਚ ਸੀ ਹਾਂ ਜੇਲ੍ਹ ਵਿੱਚ ਸੀਗਾ ਤੁਸੀਂ ਜੇਲ੍ਹ ਵਿੱਚ ਸੀ ਅਤੇ ਜੇਲ੍ਹ ਵਿੱਚ ਤੁਹਾਡੇ ਕੋਲ ਇਹ ਲੈਟਰ ਆਇਆ ਹਾਂਜੀ ਹਾਂਜੀ ਅਤੇ ਫਿਰ ਤੁਸੀਂ ਇਹਦਾ ਰਿਪਲਾਈ ਕੀ ਦਿੱਤਾ ਅਸੀਂ ਉਹਨਾਂ ਦੱਸਿਆ ਵੀ ਇਹਦਾ ਫਿਰ ਜਦੋਂ ਮੇਰੀ ਸਿੰਘੜੀ ਘਰ ਸੀ ਉਹਨਾਂ ਨੇ ਦੱਸਿਆ ਵੀ ਸਾਨੂੰ ਸਜ਼ਾ ਆਪਣੀ ਸਾਨੂੰ ਸਹਾਇਤਾ ਦੀ ਲੋੜ ਨਹੀਂ ਹੈਗੀ ਉਹਨਾਂ ਫਿਰ 500 ਰੁਪਈਆ ਸਾਨੂੰ ਮਤਲਬ ਮਹੀਨੇ ਦਾ ਲਾਇਆ ਗਿਆ ਨਾ ਅੱਛਾ 500 ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਾਂਜੀ ਲਾਇਆ ਗਿਆ ਮਹੀਨਾ ਦਾ ਲਾਇਆ ਗਿਆ ਹਾਂਜੀ ਹਾਂਜੀ ਪਰ ਜਿਹੜਾ ਬਜਟ ਹੈ ਉਹ ਬਜਟ 'ਤੇ ਕਈ ਕਰੋੜਾਂ ਦਾ ਸ਼ੋਅ ਕੀਤਾ ਜਾਂਦਾ ਆ ਹਾਂਜੀ ਹਾਂਜੀ ਉਹਦਾ ਫਿਰ ਕੀ ਕਾਰਨ ਹੈ ਇਹ ਤਾਂ ਜੇ ਉਹਨਾਂ ਨੂੰ ਪਤਾ ਹੋਊਗਾ ਜੀ ਕਾਹਦਾ ਉਹ ਤਾਂ ਫਿਰ ਆਪਣੇ ਠੀਕ ਹੈ ਸਾਨੂੰ ਨਹੀਂ ਹਿਸਾਬ ਦਾ ਲੈਂਦੇ ਹਾਂ ਹਾਂਜੀ ਅੱਛਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਾਂਜੀ ਦੂਸਰੀ ਲੈਟਰ ਜਿਹੜੀ ਆਈ ਹੈ ਉਹ ਆ ਤੁਸੀਂ ਬੜੈਲ ਜੇਲ੍ਹ ਦੇ ਵਿੱਚ ਸੀ ਹਾਂਜੀ ਬੜੈਲ ਜੇਲ੍ਹ ਦੇ ਵਿੱਚ ਉਹਦੇ ਵਿੱਚ ਲਿਖਿਆ ਹੋਇਆ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਧਰਮੀ ਫੌਜੀਆਂ ਦੇ ਵੇਰਵੇ ਭੇਜਣ ਬਾਰੇ ਅਤੇ ਦੂਜਾ ਜਿਹੜਾ ਲੈਟਰ ਆ ਉਹਦੇ ਵਿੱਚ ਆਇਆ ਆ ਸ਼੍ਰੀਮਾਨ ਜੀ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਜਦ ਵੀ ਆਪ ਜੀ ਦੀ ਜੇਲ੍ਹ ਬਦਲੀ ਹੋਵੇ ਤਾਂ ਤੁਰੰਤ ਹੀ ਦਫ਼ਤਰ ਨੂੰ ਸੂਚਨਾ ਭੇਜਣ ਦੀ ਖੇਚਲ ਕਰਨੀ ਆਪ ਜੀ ਨੂੰ ਅਤੇ ਹੋਰ ਫੌਜੀ ਸਿੰਘਾਂ ਨੂੰ ਸਜ਼ਾ ਅਤੇ ਬਾਕੀ ਰਹਿੰਦੀ ਸਜ਼ਾ ਜੇਲ੍ਹ ਸੁਪਰਡੈਂਟ ਕੋਲੋਂ ਤਸਦੀਕ ਕਰਾ ਕੇ ਰਿਕਾਰਡ ਹਿੱਤ ਸ਼ੀਘਰ ਹੀ ਦਫ਼ਤਰ ਨੂੰ ਭੇਜਣ ਦੀ ਖੇਚਲ ਕਰਨੀ ਗੁਰਦਿਆਲ ਸਿੰਘ ਇੰਚਾਰਜ ਲੀਗਲ ਸੈੱਲ ਇਹ ਜਿਹੜੀਆਂ ਤੁਹਾਨੂੰ ਚਿੱਠੀਆਂ ਰਿਸੀਵ ਹੁੰਦੀਆਂ ਰਹੀਆਂ ਪਰਿਵਾਰ ਦੱਸਦਾ ਰਿਹਾ ਵੀ ਆ ਗਈਆਂ ਹਾਂਜੀ ਦੱਸ ਆ ਦੇਖੋ ਆ ਬੜੈਲ ਦੇ ਵੀ ਜਿੱਤੀ ਆ ਦੇਖੋ ਹਾਂਜੀ ਆ ਬੜੈਲ ਜੇਲ੍ਹ ਦੀ ਹੈ ਇਹ ਦਿਖਾ ਦਿਓ ਮਤਲਬ ਆ ਦੇਖੋ ਡਿਸਪੈਚਰ ਲੀਗਲ ਸੈੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਰਣਬੀਰ ਸਿੰਘ 33/68/697 ਇਹ ਤੁਹਾਡਾ ਜਿਹੜਾ ਉਹ ਨੰਬਰ ਸੀ ਬੜੈਲ ਜੇਲ੍ਹ ਲਿਖਿਆ 33/68/697 ਬੜੈਲ ਜੇਲ੍ਹ ਦਾ ਇਹ ਹਰ ਚੀਜ਼ 'ਤੇ ਲਿਖਿਆ ਹੁੰਦਾ ਇਹ ਤੁਹਾਡੇ ਇਹ 'ਤੇ ਵੀ ਲਿਖਿਆ ਹੋਇਆ ਹਾਂਜੀ ਹਾਂਜੀ ਦੇਖੋ ਇਹ ਕੀ ਹੈ ਇਹ ਮੇਰਾ ਬਕਸਾ ਜੀ ਇਹ 33/68/697 ਇਹ ਜਿਹੜਾ ਬਕਸਾ ਆ ਇਹਦੇ ਵਿੱਚ ਕੀ ਕੀ ਹੈ ਦੇਖੋ ਜੀ ਆਹ ਵਰਦੀਆਂ ਇਹ ਵਿੱਚ ਸੀਗੀਆਂ ਮੈਂ ਤਾਂ ਇਹਨੂੰ ਖੋਲਿਆ ਹੋਣਾ ਮਤਲਬ 38 ਸਾਲਾਂ ਦੇ ਬਾਅਦ ਇਹਨੂੰ ਖੋਲਿਆ ਸੀ ਅੱਛਾ ਇਹ ਪਹਿਲਾਂ ਖੋਲਿਆ ਨਹੀਂ ਹਾਂਜੀ ਆਹ ਦੇਖੋ ਤੁਹਾਡੀਆਂ ਵਰਦੀਆਂ ਨੇ ਹਾਂਜੀ ਹਾਂਜੀ ਅੱਛਾ ਹਾਂਜੀ ਇਹ ਵਰਦੀਆਂ ਤੁਹਾਡੀਆਂ ਹਾਂਜੀ ਆਹ ਦੇਖੋ ਜੀ ਇਹ ਮੇਰੀਆਂ ਵਰਦੀਆਂ ਅਤੇ ਇੱਥੇ ਉਹਨਾਂ ਨੇ ਫੌਜ ਨੇ ਕਦੋਂ ਦਿੱਤਾ ਜਦੋਂ ਆਪਾਂ ਆਪਣਾ ਜਦੋਂ ਆਪਾਂ ਗੰਗਾ ਨਗਰ ਜੇਲ੍ਹ ਦੇ ਵਿੱਚ ਆ ਗਏ ਜੀ ਪਾਈ ਜਾਂਦੀ ਹੈ ਹਾਂ ਦੇਖੋ ਜੀ ਆਹ ਹੌਲਦਾਰੀ ਆਹ ਟੈਂਕ ਲੱਗਿਆ ਹੋਇਆ ਮੇਰਾ ਦੇਖੋ ਜੀ ਅੱਛਾ ਆਹ ਵਾਲਾ ਜਿਹੜਾ ਹਾਂਜੀ ਠੀਕ ਹੈ ਇਹ ਆਹ ਵੀ ਦੇਖੋ ਆਹ ਵੀ ਇਹਦੇ 'ਚ ਹੈਗੀ ਹੈ ਜੀ ਇਹਦੇ 'ਚ ਆਹ ਇੱਥੇ ਕਦੇ ਨੰਬਰ ਲਿਖਿਆ ਸਾਰੇ ਤੁਹਾਡੇ ਕੱਪੜੇ ਆ ਹਾਂਜੀ ਇਹ ਸਾਡੇ ਵਿੱਚ ਹਾਂਜੀ ਹਾਂਜੀ ਇਹ ਸਾਰੇ ਆਹ ਦੇਖੋ
ਅੰਦਰ ਲਿਖਿਆ ਹੋਇਆ ਨੰਬਰ ਕਿਤੇ ਹਾਂਜੀ ਕਿਤੇ ਨਾ ਕਿਤੇ ਲਿਖਿਆ ਹੋਇਆ ਇਹਦੇ ਲਾਜ਼ਮੀ ਲਿਖਿਆ ਹੁੰਦਾ ਆਹ ਦੱਸ ਮੇਰੇ ਖਿਆਲ ਚ हर चीज के उपर लिखा जाता ये उदो इस प्रकार टॉर्च आम करके होंदिया सी हौलदारी रैंक लग्या होया जलंधर जेल तो मैं पीजी आई ਕੀਤਾ ਸੀ ਉਹਨਾਂ ਨੇ ਰੈਫਰ ਕੀਤਾ ਸੀਗਾ ਕੀ ਹੋ ਗਿਆ ਸੀ ਮੈਨੂੰ ਮੈਂ ਬਿਮਾਰ ਹੋ ਗਿਆ ਸੀ ਉੱਥੇ ਜਿੰਦ ਜੇਲ੍ਹ ਦੇ ਵਿੱਚ ਇਹ ਸਾਰੇ ਇਹਨਾਂ ਦੇ ਰੈਕਮੈਂਡ ਦਾ ਜਦੋਂ ਤੁਸੀਂ ਸਜ਼ਾ ਨਹੀਂ ਨਹੀਂ ਇਹ ਹੈਗੇ ਬਿਨਾਂ ਬੜਿਆਲ ਜੇਲ੍ਹ ਦੇ ਵਿੱਚ ਆਪ ਇਹ ਪੀਜੀਏ ਦੇ ਆ ਜੀ ਜੀ ਮੈਂ ਪੀਜੀਏ ਤੋਂ ਫਿਰ ਮਤਲਬ ਉੱਥੇ ਆਪਣੇ ਪੀਜੀਏ ਲੈ ਜਾਂਦੇ ਨਾ ਬੜਿਆਲ ਜੇਲ੍ਹ ਦੇ ਵਿੱਚੋਂ ਜੀ ਇਲਾਜ ਕਰਾਉਣ ਦੀ ਮਤਲਬ ਜੀ ਆਹ ਜਿਹੜੇ ਇਹ ਤੁਹਾਡੀਆਂ ਡਾਇਰੀਆਂ ਨੇ ਉਦੋਂ ਦੀਆਂ ਹਾਂਜੀ ਆਹ ਡਾਇਰੀਆਂ ਮੇਰੀਆਂ ਆਹ ਹੈਰੀ ਆ ਬੋਕਿਆ ਮੇਰੀ ਜਿੱਦਾਂ ਮੈਂ ਕਿਤੇ ਪੜ੍ਹਦਾ ਹੁੰਦਾ ਸੀਗਾ ਜੀ ਮਊ ਦੀ ਆ ਜਾਂ ਸਕੂਲ ਦੀ ਆ ਜਿੱਦਾਂ ਕਿਤੇ ਮੈਂ ਕਦੇ ਕਿਤੇ ਪੜ੍ਹ ਲੈਣੀ ਜਿੱਦਾਂ ਮੈਨੂੰ ਕੋਰਸ ਵਾਸਤੇ ਵੀ ਸਾਨੂੰ ਸਿਲੈਕਟ ਕਰਨਾ ਸੀਗਾ ਜੀ ਅਤੇ ਆਹ ਮੇਰੇ ਮੇਰਾ ਆਹ ਬੁੱਕਾਂ ਬੜੀਆਂ ਬੜੀਆਂ ਪਈਆਂ ਅਤੇ ਇਹ ਜਿਹੜੇ ਸਾਰੇ ਨੇ ਇਹ ਮੈਂ ਚਾਹੁੰਦਾ ਕਿ ਕੁਛ ਰਿਕਾਰਡ ਜਿਹੜੇ ਨੇ ਇਹ ਜਦ ਤੱਕ ਆਪਾਂ ਕਰਨੇ ਆ ਹਾਂਜੀ ਤੁਸੀਂ ਬਾਹਰ ਆ ਗਏ ਹਾਂਜੀ ਬਾਹਰ ਆਉਣ ਤੋਂ ਬਾਅਦ ਵੀ ਆਹ ਇੱਕ ਅਖਬਾਰ ਦੀ ਕਟਿੰਗ ਹੈ ਇੱਥੇ ਦਰਸ਼ਕੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਇਹਦੇ ਵਿੱਚ ਲਿਖਿਆ ਹੋਇਆ ਛੱਡੇ ਧਰਮੀ ਫੌਜੀਆਂ ਵਿਰੁੱਧ ਦੁਬਾਰਾ ਕੇਸ ਚੰਡੀਗੜ੍ਹ 19 ਮਾਰਚ ਸਟਾਫ ਰਿਪੋਰਟਰ ਪੰਜਾਬ ਮਨੁੱਖੀ ਅਧਿਕਾਰ ਜਥੇਬੰਦੀ ਦੇ ਚੇਅਰਮੈਨ ਸਰਦਾਰ ਅਜੀਤ ਸਿੰਘ ਬੈਂਸ ਨੇ ਅੱਜ ਇੱਥੇ ਇੱਕ ਬਿਆਨ ਵਿੱਚ ਦੋਸ਼ ਲਾਇਆ ਹੈ ਕਿ ਰਾਜ ਸਰਕਾਰ ਇੱਕ ਪਾਸੇ ਧਰਮੀ ਫੌਜੀਆਂ ਨੂੰ ਬਹਾਲ ਕਰਨ ਦੀ ਗੱਲ ਕਰਦੀ ਹੈ ਅਤੇ ਦੂਜੇ ਪਾਸੇ ਜੇਲ੍ਹਾਂ ਤੋਂ ਰਿਹਾਅ ਕੀਤੇ ਜਾ ਰਹੇ ਧਰਮੀ ਫੌਜੀਆਂ ਨੂੰ ਦੁਬਾਰਾ ਝੂਠੇ ਕੇਸਾਂ ਵਿੱਚ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਇਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਸਟਿਸ ਬੈਂਸ ਨੇ ਕਿਹਾ ਕਿ ਧਰਮੀ ਫੌਜੀ ਰਣਬੀਰ ਸਿੰਘ ਪਿੰਡ ਉੱਚਾ ਲੁਧਾਣਾ ਜਿਨ੍ਹਾਂ ਨੂੰ 2 ਮਹੀਨੇ ਪਹਿਲਾਂ ਚੰਡੀਗੜ੍ਹ ਜੇਲ੍ਹ ਤੋਂ ਰਿਹਾਅ ਕੀਤਾ ਗਿਆ ਸੀ ਉਹਨਾਂ ਨੂੰ ਬੰਗਾ ਪੁਲਿਸ ਵੱਲੋਂ ਝੂਠੇ ਕੇਸ ਵਿੱਚ ਫਸਾਉਣ ਦਾ ਯਤਨ ਹੋ ਰਿਹਾ ਉਹਨਾਂ ਰਾਜਪਾਲ ਪੰਜਾਬ ਨੂੰ ਕਿਹਾ ਕਿ ਉਹ ਇਸ ਮਸਲੇ ਵਿੱਚ ਤੁਰੰਤ ਦਖਲ ਦੇ ਕੇ ਉਸ ਪਰਿਵਾਰ ਨੂੰ ਪੁਲਿਸ ਦੇ ਸ਼ਿਕੰਜੇ ਤੋਂ ਬਚਾਉਣ ਇਹ ਕੀ ਸੀ ਭਲਾ ਇਹ ਜਦੋਂ ਮੈਂ ਬੜਿਆਲੀ ਤੋਂ ਰਿਹਾਅ ਹੋ ਕੇ ਆਇਆ ਸੀਗਾ ਹਾਂ ਉਦੋਂ ਮੈਂ ਜਦੋਂ ਰਿਹਾਅ ਹੋ ਗਿਆ ਮੇਰੇ ਹੈ ਨਾ 10 ਮਿੰਟ ਦੇ ਨਹੀਂ ਹੈ ਨਾ ਇੱਥੇ ਕੋਈ ਬੰਦਾ ਮਾਰ ਦਿੱਤਾ ਨਾਲ ਦੇ ਪਿੰਡ ਕੋਈ ਕਿਸੇ ਨੇ ਹਾਂਜੀ ਕਿਸੇ ਨੇ ਮਾਰ ਦਿੱਤਾ ਉਹਦੇ ਬਾਅਦ ਮੈਨੂੰ ਪੁਲਿਸ ਮੈਨੂੰ ਫੜਨ ਆ ਗਈ ਇਹਦੇ ਇਹ ਧਰਮੀ ਫੌਜੀ ਆ ਆਪਣੇ ਜੇਲ੍ਹ ਤੋਂ ਰਿਹਾਅ ਹੋ ਕੇ ਆਇਆ ਵੀ ਇਹਨੇ ਇਹਦੇ ਕੋਲ ਪੁੱਛ ਗਿੱਛ ਕਰੋ ਅੱਛਾ ਹਾਂਜੀ ਉਹ ਫਿਰ ਮੈਨੂੰ ਇੱਥੋਂ ਜਸਟਿਸ ਅਜੀਤ ਸਿੰਘ ਬੈਂਸ ਕੋਲ ਉੱਥੇ ਤੁਹਾਡੇ ਨਾਲ ਹਾਂ ਉਹ ਪਹਿਲਾਂ ਮੈਨੂੰ ਕਿਤੇ ਬੜਿਆਲੀ 'ਚ ਮਿਲਣ ਆਉਂਦੇ ਹੁੰਦੇ ਸੀਗੇ ਅੱਛਾ ਬੜਿਆਲੀ 'ਚ ਮਿਲਣ ਵੀ ਆਉਂਦੇ ਰਹੇ ਹਾਂਜੀ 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 ਜਸਟਿਸ ਅਜੀਤ ਸਿੰਘ ਬੈਂਸ ਹਾਂਜੀ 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 ਉਹਨਾਂ ਫਿਰ ਬਿਆਨ ਦਿੱਤਾ ਸੀਗਾ ਵੀ ਤੁਸੀਂ ਇਹਨੂੰ ਝੂਠੇ ਕੇਸ ਦੇ ਵਿੱਚ ਫਸਾ ਰਹੇ ਹਾਂ ਅਤੇ ਆਹ ਧਰਮੀ ਫੌਜੀਆਂ ਦੇ ਮੁੜ ਵਸੇਬੇ ਬਾਰੇ ਫੈਸਲਾ ਹਾਂਜੀ ਇਹ 10 ਮਾਰਚ ਦਾ ਆ ਭਾਰਤ ਸਰਕਾਰ ਵੱਲੋਂ ਪੰਜਾਬ ਅਤੇ ਕਸ਼ਮੀਰ ਮਸਲੇ ਹੱਲ ਕਰਨ ਲਈ ਲਗਾਤਾਰ ਯਤਨ ਜਾਰੀ ਹਨ ਅੱਜ ਅਹਿਮ ਐਲਾਨ ਕਰਦੇ ਹੋਏ ਕਿਹਾ ਗਿਆ ਕਿ ਪੰਜਾਬ ਦੇ ਧਰਮੀ ਫੌਜੀਆਂ ਦੇ ਮੁੜ ਵਸੇਬੇ ਦਾ ਫੈਸਲਾ ਕਰ ਲਿਆ ਹੈ ਜਦਕਿ ਕਸ਼ਮੀਰ ਮਸਲੇ ਬਾਰੇ ਸਾਰੀਆਂ ਰਾਜਸੀ ਪਾਰਟੀਆਂ ਦੇ ਪ੍ਰਤੀਨਿਧਾਂ ਦੀ ਇੱਕ ਮੀਟਿੰਗ ਸੱਦੀ ਜਾਵੇਗੀ ਇੱਕ ਸਰਕਾਰੀ ਬੁਲਾਰੇ ਨੇ ਅੱਜ ਇੱਥੇ ਦੱਸਿਆ ਕਿ ਆਪਰੇਸ਼ਨ ਬਲਿਊ ਸਟਾਰ ਉਪਰੰਤ ਬੈਰਕਾਂ ਛੱਡਣ ਵਾਲੇ ਅਤੇ ਗ੍ਰਿਫਤਾਰ ਕਰ ਲਏ ਗਏ ਸਾਰੇ ਫੌਜੀਆਂ ਨੂੰ ਮੁੜ ਵਸਾਇਆ ਜਾਵੇਗਾ ਅਜਿਹੇ 51 ਫੌਜੀਆਂ ਨੂੰ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਮ ਵਿੱਚ ਰੁਜ਼ਗਾਰ ਦੇਣ ਸੰਬੰਧੀ ਇੰਟਰਵਿਊ ਲਈ ਪੱਤਰ ਭੇਜ ਦਿੱਤੇ ਨੇ ਇਹ ਜਿਹੜੇ ਹੁਣ ਜਿਵੇਂ ਮੁੜ ਵਸੇਬਾ ਆ ਸਰਕਾਰ ਨੇ ਤੁਹਾਡੇ ਮੁੜ ਵਸੇਬੇ ਦਾ ਕੋਈ ਯਤਨ ਕੀਤਾ ਦੁਬਾਰਾ ਸਰਕਾਰ ਨੇ ਕੀਤਾ ਸੀਗਾ ਜਿਹੜੇ ਆਪਾਂ ਨੇ ਜਿਹੜਾ ਸਜ਼ਾ ਕੱਟ ਕੇ ਆਈਆਂ ਸੀਗੀਆਂ ਨਾ ਉਹਨਾਂ ਨੂੰ ਫਿਰ ਨੌਕਰੀਆਂ ਵੀ ਦਿੱਤੀਆਂ ਅੱਛਾ ਨੌਕਰੀਆਂ ਮਿਲੀਆਂ ਹਾਂ ਨੌਕਰੀਆਂ ਮਿਲੀਆਂ ਸਰਕਾਰੀ ਹਾਂ ਸਰਕਾਰ ਨਹੀਂ ਹਾਂ ਸਰਕਾਰੀ ਨੌਕਰੀਆਂ ਵੀ ਮਿਲੀਆਂ ਠੀਕ ਹੈ ਹਾਂਜੀ ਸਾਰਿਆਂ ਨੂੰ ਕਿ ਕੁਛ ਕੁਛ ਨੂੰ ਕੁਛ ਨੂੰ ਮਿਲਿਆ ਅਤੇ ਜਿਹਨਾਂ ਦੇ ਪਰਿਵਾਰਾਂ ਦੇ ਸ਼ਹੀਦ ਹੋ ਗਏ ਸੀ ਉਹਨਾਂ ਨੂੰ ਨਹੀਂ ਉਹਨਾਂ ਨੂੰ ਸਰਕਾਰ ਨੂੰ ਪੈਸੇ ਵੀ ਲਾਏ ਗਏ ਉਹਨਾਂ ਨੂੰ ਪੰਜਾਬ ਗੌਰਮੈਂਟ ਨੂੰ ਲਾਏ ਗਏ ਸੀ ਠੀਕ ਹੈ ਹਾਂਜੀ
ਇਹ ਤਾਂ ਹੋ ਗਿਆ ਪੰਜਾਬ ਗੌਰਮੈਂਟ ਨੇ ਕੀਤਾ। ਹਾਂਜੀ, ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਕਮੇਟੀ, ਇਹਨਾਂ ਵੱਲੋਂ ਇਹਨਾਂ ਪਰਿਵਾਰਾਂ ਦੇ ਮੁੜ ਵਸੇਬੇ ਦਾ ਕੀ ਕੀਤਾ? ਇਹਨਾਂ ਨੇ ਜੇ ਜਥੇਬੰਦੀਆਂ ਕੁਛ ਨਹੀਂ ਕੀਤਾ, ਨਾ ਸ਼੍ਰੋਮਣੀ ਕਮੇਟੀ ਕੁਛ ਨਹੀਂ ਕੀਤਾ। ਸ਼੍ਰੋਮਣੀ ਕਮੇਟੀ ਜਿਹੜੇ ਕੁਛ ਬੰਦੇ ਆਪਣੇ ਸ਼੍ਰੋਮਣੀ ਕਮੇਟੀ ਆਪਣੇ ਰੱਖੇ, ਉਹਨਾਂ ਨੇ ਤਰੀਮ ਫੌਜੀ, ਹਾਂ ਸਾਰੇ ਨਹੀਂ ਰੱਖੇ ਜਿਹਨਾਂ ਨਾਲ ਲਿੰਕ ਵਗੈਰਾ ਸੀ। ਹਾਂ, ਜਿਹਨਾਂ ਲਿੰਕ ਉਹਨਾਂ ਨੇ ਰੱਖੇ ਆ। ਬੱਲੇ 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 ਬੱਲੇ, ਕੀ ਗੱਲ? ਬਾਕੀਆਂ ਨੇ ਬੈਰਕਾਂ ਨਹੀਂ ਸੀ ਛੱਡੀਆਂ? ਇਹ ਤਾਂ ਫਿਰ ਉਹਨੂੰ ਬਾਕੀਆਂ ਨੇ ਨੌਕਰੀ ਨੂੰ ਲੱਤ ਨਹੀਂ ਸੀ ਮਾਰੀ, ਬਾਕੀਆਂ ਨੇ ਬੱਚਿਆਂ ਦਾ ਭਵਿੱਖ ਖਤਰੇ 'ਚ ਨਹੀਂ ਸੀ ਪਾਇਆ। ਕਦੀ ਇਹ ਜਦੋਂ ਭੇਦਭਾਵ ਹੁੰਦਾ, ਕਦੀ ਦਿਲ ਦੁਖਿਆ? ਦਿਲ ਤਾਂ ਦੁਖਦਾ ਹੀ ਹੈ ਜੀ। ਹਾਂਜੀ, ਇੱਕ ਤੁਸੀਂ ਆਪਣੇ ਨਾਲ ਇੱਕ ਹੋਰ ਆ ਸਾਰੀਆਂ ਤਸਵੀਰਾਂ ਰੱਖੀਆਂ, ਇੱਕ ਮਿੰਟ ਆ ਤੁਹਾਨੂੰ ਆ ਦਿਖਾ ਦੀ ਆਹ ਦੁਆ। ਹਾਂਜੀ, ਇਹ ਕੈਮਰੇ ਵਾਲ ਨੂੰ ਆਪਾਂ ਦਿਖਾਉਣੀ ਚੀਜ਼ ਇਹ। ਬਿਲਕੁਲ ਜੀ, ਬਿਲਕੁਲ। ਇਹ ਇਹ ਜਿਹੜੀ ਆਹ ਦੇਖੋ ਜੀ, ਪੂਰੀ ਕਲੋਜ਼ ਕਰਕੇ ਦੱਸਿਓ ਉਹਨੂੰ। ਹਾਂਜੀ, ਆ ਆ ਰਣਵੀਰ ਸਿੰਘ ਧਰਮੀ ਆਪਣੇ, ਸੋਰੀ, 33-68-96 ਇਹ ਜਿਹੜੀ ਤੁਹਾਨੂੰ ਸਜ਼ਾ ਹੋਈ ਸੀ ਜਦੋਂ? ਨਹੀਂ, ਉਹ ਇਹ ਵਕੀਲ ਨੂੰ ਸਾਡੇ ਬਣਾਈ ਗਈ ਸੀ, ਮੈਂ ਤੁਹਾਡਾ ਵਕੀਲ ਹਾਂ, ਸਾਡੇ ਤਾਂ ਸਾਡੇ ਸਾਈਨ ਕਰਾਇਆ। ਅੱਛਾ, ਸਾਈਨ ਕਰਾਇਆ ਵੀ ਅਸੀਂ ਇਹ ਸਾਈਨ ਕਰਦੇ ਹਾਂ ਵੀ ਇਹ ਸਾਡਾ ਵਕੀਲ ਨੇ। ਹਾਂਜੀ, ਇਹ ਉਹਨਾਂ ਕਰਾਇਆ ਸੀ, ਵਕੀਲ ਨੇ ਸਾਈਨ ਕਰਾਇਆ ਸੀ। ਠੀਕ ਹੈ, ਹੋਲਡਰ ਰਣਵੀਰ ਸਿੰਘ ਲਿਖਿਆ, ਆਹ ਮੇਰੇ ਨਾਲ ਦੇ ਤਿੰਨ ਬੰਦੇ ਬੈਠੇ ਆ, ਪ੍ਰਗਟ ਸਿੰਘ ਬੈਠਾ, ਆਹ ਕੁਲਦੀਪ ਸਿੰਘ ਬੈਠਾ, ਆਹ ਸਾਈਨ ਆਹ ਕੁਲਦੀਪ ਸਿੰਘ ਦੇ ਬੈਠੇ, ਆਹ ਕੁਲਦੀਪ ਸਿੰਘ ਬੈਠਾ ਜੀ। ਵੀ ਇਹ ਨਹੀਂ ਵੀ ਤੁਹਾਡੀ ਕਿਸੇ ਗੱਲ ਨੂੰ ਕੋਈ ਚੈਲੰਜ ਕੀਤਾ ਜਾਵੇਗਾ? ਨਾ ਜੀ, ਕੋਈ ਨਹੀਂ ਚੈਲੰਜ ਕਰ ਸਕਦਾ। ਇਹਦੇ ਵਿੱਚ ਕੁਆਟਰ ਗਾਰਡ ਵੀ ਲਿਖਿਆ, ਦੇਖੋ। ਅੱਛਾ ਜੀ, ਇਹਦੇ ਵਿੱਚ ਆ ਕੁਆਟਰ ਗਾਰਡ ਰਣਵੀਰ ਸਿੰਘ ਕੁਆਟਰ ਗਾਰਡ ਲਿਖਿਆ। ਹਾਂਜੀ, ਲਿਖਿਆ ਹੋਇਆ ਜੀ। ਹਾਂਜੀ, ਇੱਧਰ ਲਿਖਿਆ, ਤੁਹਾਨੂੰ ਪੜ੍ਹ ਨਹੀਂ ਹੁੰਦਾ ਚੱਜ ਨਾ ਜੀ, ਇਹ ਕਰਾ ਕੇ ਪੁਰਾਣੇ ਹੋ ਗਏ। ਇਹ ਸਰਟੀਫਿਕੇਟ ਕਾਹਦਾ ਹੈ ਜੀ? ਇਹ ਮੈਂ ਛੁੱਟੀ ਵੀ ਆਉਂਦਾ ਰਿਹਾ ਜੀ, ਦੋ ਦਫਾ ਛੁੱਟੀ ਵੀ ਆਉਂਦਾ। ਹਾਂਜੀ ਹਾਂਜੀ, ਅਤੇ ਇਹ ਤੁਹਾਡੀਆਂ ਸਾਰੀਆਂ ਫੋਟੋਆਂ ਨੇ? ਹਾਂਜੀ ਹਾਂਜੀ, ਆਹ ਦੇਖੋ ਜੀ, ਸਿੱਖ ਰੈਜੀਮੈਂਟ। ਹਾਂਜੀ ਜੀ, 9th ਸਿੱਖ ਰੈਜੀਮੈਂਟ, 1971-72-73-75। ਹਾਂਜੀ, ਮੈਂ 71 'ਚ ਭਰਤੀ ਹੋਇਆ ਸੀਗਾ ਜੀ। ਅੱਛਾ, ਹਾਂਜੀ, ਅਤੇ 71 'ਚ ਭਾਅ ਜੀ ਮੈਂ ਫਿਰ ਲੜਾਈ ਤੋਂ ਬਾਅਦ 'ਚ ਵੀ ਮੈਂ ਪਲਟਨ ਦੇ ਵਿੱਚ ਪਹੁੰਚਿਆ, ਸ਼੍ਰੀਨਗਰ ਮੇਰੀ ਸਾਡੀ ਪਲਟਨ ਸੀਗੀ 9th ਸਿੱਖ। ਓਕੇ, ਹਾਂਜੀ, ਉਸ ਤੋਂ ਬਾਅਦ ਫਿਰ ਤੁਸੀਂ ਆ ਕੇ ਕੀ ਕੀਤਾ? ਕਿਉਂਕਿ ਤੁਸੀਂ ਜਿਵੇਂ ਦੱਸਿਆ ਵੀ ਤੁਹਾਨੂੰ ਪਰੇਸ਼ਾਨ ਵੀ ਕਰਦੇ ਰਹੀ ਹੈ ਪੁਲਿਸ, ਵੀ ਕਿਤੇ ਕੁਛ ਹੋ ਜਾਂਦਾ ਸੀ, ਹਾਦਸਾ ਚੱਕ ਤੁਹਾਨੂੰ ਲੈਂਦੇ ਸੀ। ਹਾਂਜੀ, ਫਿਰ ਉਸ ਤੋਂ ਬਾਅਦ ਕਿਵੇਂ ਗੁਜ਼ਾਰਾ ਕੀਤਾ? ਫਿਰ ਪੁਲਿਸ ਵਾਲੇ ਜਿੱਦਾਂ ਫਿਰ ਮੈਨੂੰ ਲੈ ਕੇ ਜਾਂਦੇ, ਕਹਿੰਦੇ ਵੀ ਜੇ ਤੂੰ, ਕਹਿੰਦੇ ਮੁਨਸ਼ੀ ਕੋਲ ਤੁਸੀਂ ਚੱਲ ਜਾਓ ਬੰਗੀ, ਵੀ ਤੁਸੀਂ ਬੰਗਿਆਂ ਨੂੰ ਆਪਣੇ ਜਲੰਧਰ ਨੂੰ ਜਾਣਾ ਤਾਂ ਇੱਥੇ ਸੈਨ ਕਰਕੇ ਜਾਣੇ ਆ, ਜੇ ਨਵੇਂ ਸ਼ਹਿਰ ਨੂੰ ਜਾਣਾ ਤਾਂ ਇੱਥੇ ਸੈਨ ਕਰਕੇ ਜਾਣੇ ਆ, ਜੇ ਹੁਸ਼ਿਆਰਪੁਰ ਨੂੰ ਜਾਣਾ ਤਾਂ ਇੱਥੇ ਸੈਨ ਕਰਕੇ ਜਾਣੇ ਆ। ਮੈਂ 2-3 ਦਫਾ ਸੈਨ ਕੀਤੇ ਆ, ਮੈਂ 4th ਦਫਾ ਮੈਂ ਸੈਨ ਨਹੀਂ ਕਰਾਂਗਾ, ਤੁਸੀਂ ਜੋ ਕਰਨਾ ਕਰ ਲਓ ਭਾਈ। ਅੱਛਾ, ਇੰਨੀ ਤੁਹਾਡੇ ਬਾਅਦ ਵੀ ਸ਼ਿਕੰਜਾ ਰਿਹਾ ਹੈ ਧਰਮੀ ਪੁਲਿਸ ਜੀ? ਜਦੋਂ ਉਹਨਾਂ ਨੇ ਖਬਰ ਕੱਢੀ ਨਾ, ਜਸਟਿਸ ਰਜੀਤ ਸਿੰਘ ਬੈਂਸ ਨੇ ਜਦੋਂ ਮੈਂ ਫਸਾਰੇ ਕੇਸ ਦੇ ਵਿੱਚ, ਇਹ ਤਾਂ ਇਹ ਬਾਅਦ 'ਚ ਦੀ ਗੱਲ ਆ, ਇਹ ਜਦੋਂ ਕਹਿੰਦੇ ਸੈਨ ਕਰਕੇ ਜਾਣਾ ਇੱਥੇ ਬੰਗੀ ਥਾਣੇ ਦੇ ਵਿੱਚ ਜੀ। ਫਿਰ ਉਸ ਤੋਂ ਬਾਅਦ? ਉਸ ਤੋਂ ਬਾਅਦ ਫਿਰ ਅਸੀਂ, ਮੈਂ ਸਾਡਾ ਪਰਿਵਾਰ, ਫਿਰ ਮੈਂ ਦੁਬਈ ਵੀ ਰਿਹਾ 4-4 ਸਾਲ ਤੋਂ ਬਾਅਦ, ਉਸ ਫਿਰ ਉਹ ਤੋਂ ਬਾਅਦ ਮੈਂ ਇੰਗਲੈਂਡ ਚਲੇ ਗਿਆ 2000 'ਚ। ਫਿਰ ਸਾਡਾ ਪਰਿਵਾਰ ਸੈਟਲ ਆ, ਬੜੀ ਸੋਹਣਾ ਪਰਮਾਤਮਾ ਕਿਰਪਾ ਰਾਮਦਾਸ ਜੀ। ਕਦੀ ਆਪਣੇ ਜੋ ਕੀਤਾ ਉਹਦੇ 'ਤੇ ਗਿਲਾ ਤਾਂ ਨਹੀਂ ਆਇਆ? ਸਾਡੇ 'ਤੇ ਕੋਈ ਗਿਲਾ ਨਹੀਂ ਹੈਗਾ, ਜੋ ਕੀਤਾ ਗੁਰੂ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ ਮਹਾਰਾਜ ਨੇ ਕਰਾਇਆ, ਜੋ ਕਰਾਇਆ ਪਰਿਵਾਰ ਨੇ ਸਾਥ ਦਿੱਤਾ ਵੀ ਠੀਕ ਆ, ਵਧੀਆ ਕੀਤਾ, ਕੋਈ ਗੱਲ ਨਹੀਂ, ਉਹਨੇ ਕੋਈ ਪਰਵਾਹ ਨਹੀਂ ਕੀਤੀ ਹੈਗੀ। ਜੋ ਕਰਾਇਆ ਗੁਰੂ ਰਾਮਦਾਸ ਜੀ ਮਹਾਰਾਜ ਨੇ, ਉਹਨਾਂ ਨੇ ਕਰਾਇਆ, ਉਹਨਾਂ ਸਾਨੂੰ ਬੁਲਾਇਆ ਸਾਡੇ ਵੱਲ। ਬਹੁਤ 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 ਤੁਹਾਡਾ ਧੰਨਵਾਦ ਜੀ। ਜੀ ਕੁਛ ਕਹਿਣ ਲੱਗੇ? ਜੇ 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 ਬਗਾਵਤ ਨਾ ਹੁੰਦੀ, ਇਹਨਾਂ ਨੇ ਕੀਤਾ ਸੀ ਕਿ 15 ਸਾਲ ਤੋਂ ਲੈ ਕੇ 30 ਸਾਲ ਜਿਹੜਾ ਪੰਜਾਬ ਦੇ ਨੌਜਵਾਨ ਕੋਲ ਛੱਡਣਾ ਨਹੀਂ ਹੈ, ਇਹ ਤਾਂ ਬਗਾਵਤ ਹੋਈ, ਇਹ ਤਾਂ ਠੱਲ ਪਈ। ਓਕੇ, ਹਾਂਜੀ, ਸਾਨੂੰ ਕਈ ਅਫਸਰ ਜਿਹੜੇ ਬ੍ਰਿਗੇਡੀਅਰ ਸੀ, ਜਿਹੜੇ ਨਹੀਂ ਉਹ ਕੰਮ ਕਰ ਸਕਦੇ ਸੀਗੇ, ਉਹ ਕਹਿੰਦੇ ਤੁਸੀਂ ਆ ਅਸਲੀ ਮਤਲਬ ਕੁਰਬਾਨੀ ਕਰਨ ਵਾਲੇ, ਕਹਿੰਦੇ ਸਾਡੀ ਤੁਸੀਂ ਪੱਗ ਦੀ ਲਾਸ਼ ਸਾਡੀ ਰੱਖ ਲਈ ਆ, ਵੀ ਤੁਸੀਂ ਸਾਡੀ ਪੱਗ ਦੀ ਲਾਸ਼ ਰੱਖ ਲਈ ਆ। ਜੇ ਬਗਾਵਤ ਨਾ ਹੋਈ, ਕਹਿੰਦੇ ਸਿੱਖ ਕੌਮ ਦੀ ਅਣਖ ਮਰ ਗਈ ਸੀਗੀ ਜੀ। ਐਡਾ ਵੱਡਾ BBC ਲੰਡਨ ਖਬਰ ਦਿੱਤੀ ਵਾਰਡ ਦੇ ਵਿੱਚ, ਉਹ ਕਹਿੰਦੇ ਕੋਈ ਪੰਜਾਬ ਤੋਂ ਉੱਠਿਆ ਨਹੀਂ, ਕੋਈ ਪਤਾ ਉੱਠਿਆ ਨਹੀਂ ਕੋਈ ਹੈਗਾ, ਇਹ ਬਗਾਵਤ ਉੱਠੀ ਆ ਤਾਂ ਠੱਲ ਪਈ ਆ। ਵੀ ਉਹ ਤਾਂ ਹੀ ਉਹਨਾਂ ਫਿਰ ਇੰਦਰਾ ਗਾਂਧੀ ਨੂੰ ਫਿਰ ਪਤਾ ਲੱਗਿਆ ਵੀ ਇਹ ਕੰਮ ਖਰਾਬ ਹੋ ਗਿਆ, ਅਤੇ ਤਾਂ ਫਿਰ ਜਿਹੜਾ ਇਹਨਾਂ ਨੇ ਹਿੱਲੀਆਂ ਜੀ। ਜੇ ਬਗਾਵਤ ਉੱਠੀ ਤਾਂ ਸਿੱਖ ਕੌਮ ਦੀ ਅਣਖ ਇਹਨਾਂ ਰੱਖ ਲਈ, ਸਾਡੀ ਸਿਰ ਦੀ ਪੱਗ ਇਹਨਾਂ ਰੱਖ ਲਈ। ਬਿਲਕੁਲ ਸਰਦਾਰ ਸਾਹਿਬ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਕਿਤੇ ਨਾ ਕਿਤੇ ਤੁਸੀਂ ਪੱਗ ਵਾਕਿਆ, ਤੁਸੀਂ ਸਾਰੀ ਸਾਡੇ ਸਿਰ ਦੀ ਇੱਕ ਦਸਤਾਰ ਹੋ, ਇੱਜ਼ਤ ਹੋ, ਜਿਹਨਾਂ ਨੇ ਉਸ ਸਮੇਂ ਕੌਮ ਦੀ ਇੱਜ਼ਤ ਰੱਖੀ ਹੈ। ਇੱਕ ਗੱਲ ਹੋਰ ਵਿੱਚ ਰਹਿ ਗਈ ਆ, ਜਿਹੜਾ ਮੈਂ ਦਿਖਾਲਣ ਲੱਗਾ ਸੀ, ਮੈਂ ਉਹਦਾ ਆਪਣਾ ਇਹ ਆਹ ਸੀਗਾ, ਇਹ ਫੋਟੋਆਂ ਤਾਂ ਮੇਰੇ ਤੋਂ ਬਹੁਤ ਸੀਗੀਆਂ ਸਾਰੀਆਂ। ਇਹ ਫੋਟੋਆਂ ਮੇਰੀਆਂ ਸਾਰੀਆਂ ਦਿਖਾ ਲਓ। ਹਾਂਜੀ, ਫੋਟੋਆਂ ਖਰਾਬ ਵੀ ਹੋ ਗਈਆਂ ਵਿੱਚ। ਹਾਂਜੀ, ਦੇਖੋ ਇਹ ਬਕਸੇ ਦੇ ਵਿੱਚੋਂ ਸਾਰੀਆਂ ਨਿਕਲੀ। ਹਾਂਜੀ ਹਾਂਜੀ, ਅਤੇ ਆਹ ਦੇਖੋ ਜੀ, ਆਹ ਹਾਂਜੀ, ਆਹ ਵੀ ਫੋਟੋਆਂ ਨੇ ਤੁਹਾਡੀਆਂ। ਹਾਂਜੀ, ਆਹ ਜਿਹੜੀ ਆ ਪੂਨੇ ਦੀ ਫੋਟੋ, ਮੈਂ PT ਕੋਰਸ ਵੀ ਕੀਤਾ ਸੀਗਾ।
ਅੱਛਾ ਆ ਪੂਨਾ ਲਿਖਿਆ ਨਹੀਂ ਆ ਦੇਖ ਪੂਨਾ ਲਿਖਿਆ ਹਾਂਜੀ ਪੂਨਾ ਲਿਖਿਆ ਹੋਇਆ ਇਹ ਪੂਨਾ ਪਾਰਟਨ ਸਾਡੀ ਪੂਨੇ ਰਹੀ ਸੀ ਜੀ ਇਹ 73 ਦੀ ਹੈ ਹਾਂਜੀ ਇਹ ਮੈਂ ਪੂਨੇ ਸੀਗਾ ਨਾ ਸਾਡੀ ਪਾਰਟਨ ਸਤੰਬਰ 1973 ਓਕੇ ਇਹ ਦਿਖਾ ਦਿਓ ਉਹਨਾਂ ਨੂੰ ਠੀਕ ਹੈ ਜੀ ਬਿਲਕੁਲ ਜੀ ਮੈਂ ਕੋਰਸ ਵੀ ਕੀਤਾ ਸੀਗਾ ਹਾਂਜੀ ਤੇ ਆਹ ਸੀਗਾ ਜਿਹੜਾ ਵੀਰ ਚੱਕਰ ਦਾ ਮਿਲਿਆ ਵੀਰ ਚੱਕਰ ਇਹ ਕਿਹਨਾਂ ਨੂੰ ਮਿਲਿਆ ਸੀ ਇਹ ਇਹ ਸਾਡਾ ਮੇਰਾ ਮਾਮੇ ਦਾ ਮੁੰਡਾ ਸੀ ਮਲਕੀਤ ਸਿੰਘ ਹਾਂਜੀ ਇਹਨੂੰ ਬਾਹਰ ਦੀ ਲੜਾਈ ਦੇ ਵਿੱਚ ਉਹਨਾਂ ਨੂੰ ਪਰਮਵੀਰ ਵੀਰ ਚੱਕਰ ਮਿਲਿਆ ਸੀ ਸ਼ਹੀਦ ਹੋ ਗਏ ਸੀਗੇ ਇਹ ਮੈਂ ਤਾਂ ਨਾਂ ਰੱਖਿਆ ਇਹ ਬਕਸੇ ਦੇ ਵਿੱਚੋਂ ਨਿਕਲਿਆ ਇਹ ਇਹ ਜਦੋਂ ਹਨਾ ਇਹ ਇਹ ਛੁੱਟੀ ਆਇਆ ਸੀ ਜਦੋਂ ਹਨਾ ਜਦੋਂ ਬਾਹਰੀ ਲੜਾਈ ਲੱਗੀ ਆ ਉਹ ਮਤਲਬ ਆਪਣੇ ਦੀਵਾਲੀ ਤੋਂ ਪਹਿਲਾਂ ਆਏ ਸੀ ਹੁਣ ਮੈਂ ਛੋਟਾ ਜਿਹਾ ਹੁੰਦਾ ਸੀਗਾ ਅਤੇ ਸਾਡਾ ਪਹਿਲਾਂ ਘਰ ਨਹੀਂ ਸੀ ਹੁੰਦੇ ਪਹਿਲਾਂ ਸਾਡਾ ਘਰ ਉਦੋਂ ਪੁਰਾਣਾ ਹੁੰਦਾ ਸੀਗਾ ਟੁੱਟਿਆ ਜਿਹਾ ਘਰ ਹੁੰਦਾ ਸੀ ਜਿੱਦਾਂ ਜਿੱਦਾਂ ਪਸ਼ੂ ਵਾਲੇ ਹੁੰਦੇ ਨਹੀਂ ਉੱਦਾਂ ਪਹਿਲਾਂ ਲੱਕੜਾਂ ਲੁੱਕੜਾਂ ਹੀ ਪਾਈਆਂ ਉੱਥੇ ਪਹਿਲਾਂ ਕੜੀਆਂ ਕੁੜੀਆਂ ਹੀ ਆ ਉਦੋਂ ਸਾਨੂੰ ਮਿਲਣ ਆਇਆ ਸੀ ਮੈਂ ਛੋਟਾ ਜਿਹਾ ਹੁੰਦਾ ਸੀ ਉਹ ਕਹਿੰਦੇ ਲੜਾਈ ਲੱਗਣ ਤੋਂ ਪਹਿਲਾਂ ਦੀ ਗੱਲ ਹੈ ਬਾਹਰ ਦੀ ਜਦੋਂ ਉਹਨਾਂ ਮੈਨੂੰ ਦੇਖਿਆ ਛੋਟੇ ਹੁੰਦੇ ਮੈਂ ਉਹਨੂੰ ਦੇਖਿਆ ਲੰਮਾ ਮੈਨੂੰ ਵੀ ਜ਼ਿਆਦਾ ਜਵਾਨ ਸੀਗਾ ਮਲਕੀਤ ਸਿੰਘ ਅਤੇ ਉਹ ਸਾਡੀ ਬੀਬੀ ਨੂੰ ਮਿਲਣ ਆਏ ਸੀਗੇ ਉਹ ਕਹਿੰਦੇ ਆਖਰ ਕਾਰਨ ਕਹਿੰਦੇ ਹੁਣ ਜਾ ਕੇ ਜਦੋਂ ਫਿਰ ਲੜਾਈ ਲੱਗੀ ਬਾਹਰ ਦੀ ਤਾਂ ਫਿਰ ਉੱਥੇ ਇਹ ਮੁਕਾਬਲੇ ਇਕੱਲੇ ਰਹਿ ਗਿਆ ਸੀਗਾ ਸਾਰੇ ਮੁਕਾਬਲਾ ਉੱਥੇ ਡੱਟ ਕੇ ਚੈਨਲ ਦੇ ਨਾਲ ਕੀਤਾ ਨਾ ਉਹਨਾਂ ਨੂੰ ਫਿਰ ਵੀਰ ਚੱਕਰ ਮਿਲਿਆ ਦੇਖੋ ਅੱਜ ਜ਼ਿਆਦਾ ਇਹ ਕਾਗਜ਼ ਮੈਂ ਇਹ ਸਦਾ ਮੈਂ ਇਹਦੇ ਨਾਲ ਦਿੰਦਾ ਉਹ ਮਲਕੀਤ ਸਿੰਘ ਦੀ ਫੋਟੋ ਦਿਖਾਇਆ ਜੀ ਫੋਟੋ ਵੀ ਜੀ ਲੈ ਕੇ ਆਓ ਵੀਰਾ ਅੱਛਾ ਇਹ ਤੁਹਾਨੂੰ ਸਿਰਫ ਜਾਣ ਤੋਂ ਪਹਿਲਾਂ ਮਿਲੇ ਸੀ ਜਾਣ ਤੋਂ ਪਹਿਲਾਂ ਮਿਲੇ ਸੀ ਜਦੋਂ ਬਾਹਰੀ ਲੜਾਈ ਲੱਗੀ ਆ ਜੀ ਅੱਛਾ ਜੀ ਆਹ ਦੇਖੋ ਅੱਛਾ ਵੀਰ ਚੱਕਰ ਜੀ ਹਾਂਜੀ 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 ਵੀਰ ਚੱਕਰ ਆ ਉਹਨਾਂ ਦੇ ਆ ਚਿੱਠੀ ਉਹਨਾਂ ਦੀ ਆ ਸਰਟੀਫਿਕੇਟ ਉਹਨਾਂ ਦੇ ਆ ਦੇਖੋ ਆ ਰੱਖ ਕੇ ਇਹ ਸੋ ਦਰਸ਼ਕੋ ਮੈਂ ਜਾਣਕਾਰੀ ਦੇ ਦੇਣੀ ਚਾਹੁੰਦਾ ਕਿ ਅੱਜ ਪਿੰਡ ਲੁਧਿਆਣਾ ਉੱਚਾ ਵਿਖੇ ਆਇਆ ਸਾਂ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹ ਸ਼ਖਸੀਅਤਾਂ ਮੈਨੂੰ ਫੋਨ ਕਰਕੇ ਸਾਦੀਆਂ ਨੇ ਇਹ ਮੇਰੀ ਖੁਸ਼ਕਿਸਮਤੀ ਹੈ ਕਾਬਲੀਅਤ ਨਹੀਂ ਹੈ ਇਹ ਮੁਕੱਦਰ ਹੈ ਕਮਾਲ ਦੀ ਗੱਲ ਹੈ ਕਿ ਇਹ ਸ਼ਖਸੀਅਤਾਂ ਮੈਨੂੰ ਲੱਭਦੀਆਂ ਨੇ ਵੀ ਤੁਸੀਂ ਆਓ ਸਾਡੇ ਪਿੰਡ ਆਓ ਆਪਾਂ ਪੱਖ ਰੱਖਣਾ ਔਰ ਜਦੋਂ ਇਹਨਾਂ ਦਾ ਮੈਂ ਦਰਦ ਸੁਣਦਾ ਵਾਂ ਕਿਤੇ ਨਾ ਕਿਤੇ ਮੈਨੂੰ ਆਪਣੇ ਆਪ ਦੇ ਵਿੱਚ ਲੱਗਦਾ ਵੀ ਇਹ ਇੱਕ ਬੜੀ ਵੱਡੀ ਕਿਤਾਬ ਤਿਆਰ ਹੋ ਰਹੀ ਹੈ ਇੱਕ ਡਾਕੂਮੈਂਟਰੀ ਤਿਆਰ ਹੋ ਰਹੀ ਹੈ ਔਰ ਕਈ ਵਾਰੀ ਲੱਗਦਾ ਵੀ ਪਰਮਾਤਮਾ ਤੁਸੀਂ ਏਡੀ ਵੱਡੀ ਬਖਸ਼ਿਸ਼ ਕਰਦੇ ਹੋ ਵੀ ਇਹ ਗੱਲਾਂ ਮੇਰੇ ਦੁਆਰਾ ਲੋਕਾਂ ਦੇ ਵਿੱਚ ਅੱਗੇ ਡਿਲੀਵਰ ਹੋ ਰਹੀਆਂ ਨੇ ਅੰਦਾਜ਼ਾ ਲਾ ਕੇ ਵੇਖੋ ਸੁਣਿਆ ਬੜੀ ਵਾਰੀ ਸੀ ਧਰਮੀ ਫੌਜੀ ਕੌਣ ਸਨ ਬੈਰਕਾਂ ਛੱਡਣ ਵਾਲੇ ਕੌਣ ਸਨ ਬਗਾਵਤਾਂ ਕਰਨ ਵਾਲੇ ਕੌਣ ਸਨ ਕੌਮ ਦੇ ਦਰਦ ਨੂੰ ਸਮਝਣ ਵਾਲੇ ਅਤੇ ਕੌਮ ਦੀ ਡਿੱਗੀ ਪੱਗ ਨੂੰ ਕੌਮ ਦੇ ਸਿਰ 'ਤੇ ਰੱਖਣ ਵਾਲੇ ਸਿੱਧੇ ਸ਼ਬਦਾਂ ਵਿੱਚ ਕਹਾਂ ਵੀ ਇਹਨਾਂ ਦੀ ਕੁਰਬਾਨੀ ਕਿਸੇ ਕੋਲੋਂ ਘੱਟ ਨਹੀਂ ਸੀ ਬਗਾਵਤਾਂ ਕਰਕੇ ਉਸ ਤੋਂ ਬਾਅਦ ਇੰਜ ਕਹਿ ਲਈਏ ਵੀ ਆਪਣੇ ਅਲੇ ਨੂੰ ਇੱਕ ਵਾਰੀ ਉਜਾੜ ਦਿੱਤਾ ਸਿੱਧੇ ਸ਼ਬਦਾਂ ਵਿੱਚ ਕਹੀਏ ਤੇ ਦੁਨਿਆਵੀ ਅੱਖ ਨਾਲ ਪਰ ਕਿਤੇ ਨਾ ਕਿਤੇ ਬਹੁਤ ਕੁਝ ਸੁਣਿਆ ਸਮਾਂ ਪਾ ਕੇ ਕਾਮਯਾਬੀਆਂ ਪਰਮਾਤਮਾ ਨੇ ਦਿੱਤੀਆਂ ਪਰ ਕਹਿੰਦੇ ਗਿਲਾ ਕੋਈ ਨਹੀਂ ਇੰਜ ਲੱਗਦਾ ਵੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਘਰ 'ਤੇ ਹਮਲਾ ਹੋਇਆ ਸੀ ਅਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਾਡੀ ਡਿਊਟੀ ਲਾਈ ਵੀ ਉੱਠੋ ਪੁੱਤਰੋ ਕੀ ਕਰਦੇ ਹੋ ਇੱਥੇ ਹਥਿਆਰ ਤੁਹਾਡੇ ਕੋਲ ਹੈ ਸਾਰਾ ਕੁਝ ਤੁਹਾਡੇ ਕੋਲ ਹੈ ਉੱਠੋ ਪੁੱਤਰੋ ਅੱਗੇ ਲੱਗੋ ਅਤੇ ਆਪਣੀਆਂ ਪੁਜੀਸ਼ਨ ਸਾਂਭੋ ਕਹਿੰਦੇ ਅਸੀਂ ਮੁਕਾਬਲਾ ਕੀਤਾ ਕਰਕੇ ਰਸਤੇ ਦੇ ਵਿੱਚ ਜਦੋਂ ਨਗਰ ਵਾਲਿਆਂ ਨੇ ਕਿਹਾ ਤਾਂ ਵੀ ਸਾਡਾ ਪਿੰਡ ਉੱਜੜ ਜਾਣਾ ਹੈ ਕੋਟ ਸੁਖੀਆ ਪਿੰਡ ਫਰੀਦਕੋਟ ਉੱਥੋਂ ਕਹਿੰਦੇ ਅਸੀਂ ਸਰੈਂਡਰ ਕਰ ਦਿੱਤਾ ਉਸ ਤੋਂ ਬਾਅਦ ਸਜਾਵਾਂ ਹੋਈਆਂ ਸਜਾਵਾਂ ਸਮਾਂ ਪਾ ਕੇ ਅੱਧੀਆਂ ਹੋਈਆਂ ਕੇਸ ਲੜੇ ਗਏ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਚੰਗਾ ਹੈ ਮੈਂ ਬਿਲਕੁਲ ਉਹ ਵੀ ਲਵਾਂਗਾ ਕਿ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਨੁਮਾਇੰਦਾ ਜਮਾਤ ਹੈ ਇਹਨਾਂ ਨੇ ਵਕੀਲ ਦਿੱਤਾ ਉਸ ਵਕੀਲ ਦਾ ਨਾਮ ਮੇਰੇ ਖਿਆਲ ਕੀ ਸੀ ਗਿੱਲ ਸਾਹਿਬ ਕੁਲਵੰਤ ਸਿੰਘ ਗਿੱਲ ਕੁਲਵੰਤ ਸਿੰਘ ਗਿੱਲ ਅੱਜ ਉਹ ਦੁਨੀਆਂ ਦੇ ਵਿੱਚ ਨਹੀਂ ਪਰ ਜੇ ਇਸ ਇੰਟਰਵਿਊ ਨੂੰ ਉਹਨਾਂ ਦਾ ਪਰਿਵਾਰ ਉਹਨਾਂ ਦੇ ਬੱਚੇ ਜਾਂ ਉਹਨਾਂ ਦੇ ਅਗਲੇ ਰਿਸ਼ਤੇਦਾਰ ਸੱਜਣ ਮਿੱਤਰ ਸੁਣਦੇ ਹੋਣ ਤਾਂ ਮੈਂ ਉਹਨਾਂ ਨੂੰ ਵੀ ਇੱਥੇ ਸਲਿਊਟ ਕਰਾਂਗਾ ਵੀ ਭਾਈ ਤੁਹਾਡੀ ਵੀ ਬੜੀ ਵੱਡੀ ਕੁਰਬਾਨੀ ਹੈ ਕਿਉਂਕਿ ਇਹਨਾਂ ਵੀਰਾਂ ਦੇ ਦੱਸਣ ਮੁਤਾਬਕ ਮੈਂ ਮਿਲਿਆ ਨਹੀਂ ਮੈਂ ਉਸ ਸਮੇਂ ਬਹੁਤ ਛੋਟਾ ਸਾਂ 81 ਦੇ 12ਵੇਂ ਮਹੀਨੇ ਦਾ ਮੇਰਾ ਬਰਥ ਹੈ ਇੰਝ ਕਹਿਣਾ ਵੀ ਜਦੋਂ ਇਹਨਾਂ ਨੇ ਏਡੇ ਵੱਡੇ ਮੁਕਾਬਲੇ ਕੀਤੇ ਨੇ ਸ਼ਾਇਦ ਉਦੋਂ ਮੈਂ ਆਪਣੇ ਪੈਰਾਂ ਭਾਰ ਵੀ ਨਹੀਂ ਹੋਵਾਂਗਾ ਮੈਂ ਰਿੜਦਾ ਹੋਵਾਂਗਾ ਪਰ ਜਦੋਂ ਮੈਨੂੰ ਸਮਝ ਲੱਗੀ ਹੈ ਵੀ ਕਿਹੜੇ ਕਿਹੜੇ ਲੋਕਾਂ ਦੀਆਂ ਕੁਰਬਾਨੀਆਂ ਸਨ ਉਹ ਕੁਲਵੰਤ ਸਿੰਘ ਗਿੱਲ ਨਾਮ ਜੀ ਹਾਂਜੀ ਕੁਲਵੰਤ ਸਿੰਘ ਗਿੱਲ ਸਲਿਊਟ ਕਰਦਾ ਵਾਂ ਉਹਨਾਂ ਨੂੰ ਜਿਨ੍ਹਾਂ ਨੇ ਇਹਨਾਂ ਦਾ ਕੇਸ ਲੜਿਆ ਔਰ ਕਹਿੰਦੇ ਵੀ ਬੇਬਾਕੀ ਨਾਲ ਲੜਿਆ ਟੁੱਟ ਟੁੱਟ ਕੇ ਪੈਂਦੇ ਹੁੰਦੇ ਸੀ ਕਹਿੰਦੇ ਕਸੂਰ ਦੱਸੋ ਇਹਨਾਂ ਦਾ ਕੀ ਹੈ ਜੇ ਇਹਨਾਂ ਨੇ ਬਗਾਵਤ ਕੀਤੀ ਹੈ ਤਾਂ ਬਗਾਵਤ ਦਾ ਕਾਰਨ ਕੀ ਬਣਿਆ ਕਹਿਣ ਲੱਗੇ ਉੱਥੇ ਤੱਕ ਜਾਓ ਇਹਨਾਂ ਦੀ ਕਦੀ ਬਗਾਵਤ ਨਾ ਵੇਖੋ ਕਹਿੰਦੇ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਵੀ ਕਿਵੇਂ ਸਾਡਾ ਕੇਸ ਲੜਦੇ ਹੁੰਦੇ ਸੀ ਸਲਿਊਟ ਕਰਦਾ ਵਾਂ ਜਸਟਿਸ ਅਜੀਤ ਸਿੰਘ ਬੈਂਸ ਨੂੰ ਇਹਨਾਂ ਵੀਰਾਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਸਾਨੂੰ ਜੇਲ੍ਹਾਂ ਦੇ ਵਿੱਚ ਵੀ ਮਿਲਣ ਆਉਂਦੇ ਸੀ ਅਤੇ ਜਦੋਂ ਅਸੀਂ ਸਜ਼ਾਵਾਂ ਕੱਟ ਲਈਆਂ ਸਾਨੂੰ ਤੰਗ ਕੀਤਾ ਗਿਆ ਕਹਿੰਦੇ ਫਿਰ ਅਸੀਂ ਆਏ ਔਰ ਜਸਟਿਸ ਅਜੀਤ ਸਿੰਘ ਬੈਂਸ ਨੂੰ ਸਲਿਊਟ ਕਰਦਾ ਵਾਂ ਅੱਜ ਉਹ ਵੀ ਦੁਨੀਆਂ ਦੇ ਵਿੱਚ ਨਹੀਂ ਕੁਲਵੰਤ ਸਿੰਘ ਗਿੱਲ ਦੁਨੀਆਂ ਦੇ ਵਿੱਚ ਨਹੀਂ ਉਹਨਾਂ ਨੂੰ ਵੀ ਸਲਿਊਟ ਕਰਦਾ ਵਾਂ ਇੱਥੇ ਨਾਲ ਕੀ ਮੈਂ ਇੱਕ ਪਿੰਡ ਪੈ ਜਾਂਦਾ ਆਸਾ ਬੁੱਟਰ ਮੁਕਤਸਰ ਸਾਹਿਬ ਦੇ ਲਾਗੇ
उस पिंड के सारे लोगों को सल्यूट करता वा, क्योंकि इन धर्मी फौजियों के दसन मुताबक वह पिंड के लोगों ने कहा, पहले तो डर गए भी साढ़े फौज पै गई, ये कहिंदे तुहाडे पिंड ते हमला करन लई नहीं आए, असी ते ओ फौजियां जिहड़े बगावतां करके आए हां, बैरकां छड के आए हां, दरबार साहिब ते अटैक होया है, असी ते अग्गे होके मुकाबला करना, कहिंदे पिंड दे कहिंदे असी वी तुहाडे नाल चलना है, कहिंदे असी कहे वी नहीं तुसीं ना जाओ, असी ते मरन नूं हुण बस तैयार ही बैठे हाँ, कहिंदे वी पिंड दे लोकां नूं हौसला दे के असी चाले पा दित्ते, धन्नवाद ही उहनां सारे वीरां दा, पर किते ना किते अपणियां ते कुछ गिला भी है, वह गिले दीआं सांझां जिहड़े साडे नाल होर सारे वीर ने उह पाउणगे। ते तुहाडे सभनां दे वल्लों मैं दुबारा इन्हां शख्सीतां दा धन्नवाद करदा वां। एक बेनती होर करांगा, गाहे बगाहे जदों शख्सीतां तुहानूं मिलदियां ने, गाहे बगाहे कितें स्थान ते मेले हुंदे ने, देखो सन्मान मैं नहीं कहिंदा कि किस तरीके दा करना चाहिए, पर इन्नी जरूर मैं तुहाडे तों आस रखदा वां, अज इह शरीर करके साडे विच हैन, अज जस्टिस अजीत सिंह बैंस साडे विच नहीं है, अज कुलवंत सिंह गिल एडवोकेट साढ़े विच नहीं है जिन्होंने इन्हों के केस लड़े है, हाँ अज मैनू पता लगा है, मैं उन्होंने सल्यूट किया, अज शख्सियत साढ़े विच ने, हथ बन के संगत तो बेनती है भी जिथे तुहाडे लागे कोई समागम होवे ते इन्हों का सन्मान करना तुहाडा इखलाकी फर्ज बनता है। बड़ी छेती तुहाडी सेवा दे विच आवांगा, दिओ इजाजत, वाहिगुरु जी का खालसा वाहिगुरु जी की फतेह।